मन पीवे सुन शब्द विचार चिम चिम बरसे अमृत धारा। सारियां संगतां नूं गुरप्रीत सिंह वल्लों जी आयां नूं आप सब संगतां दा इस खास प्रोग्राम स्वागत है जी। संगत जी, एक बड़े ही सोहने वातावरण दे विच इस वक्त असीं बैठे होए हां। थोड़ा समय दा इदां कि इस वक्त सानूं लाइट दा सहारा लेना पै रहा है। ये 9 लखा बाग है जी महाराज जी का, कीरतपुर साहब की पावन पित्र धरती। इत्थे बड़े सोहने सोहने जिहड़े पौधे ने वो आपां देख सकते हैं, साढ़े पिछे भी बड़े सोहने पौधे लगे हुए ने। बड़ी मेहनत इस बाग नूं रिवाइव करन दे वास्ते कीती जा रही है। श्रोमणी गुरद्वारा प्रबंधक कमेटी का उद्यम है, नाल सरदार मनजीत सिंह श्री गंगा नर्सरी वाले उन्हां दा भी योगदान। ते इस वक्त असीं इस गुरु साहब दे बाग दे विच 9 लखे बाग दे विच बैठ करके इस पावन पित्र धरती दा इतिहास सांझा करन जा रहे हैं जी। साडे नाल तख्त श्री केसगढ़ साहब जी दे कथावाचक ज्ञानी चरणजीत सिंह जी वो मौजूद ने जी। सब तो पहले तो ज्ञानी जी आप जी का स्वागत करते फतेह अर्ज करते हैं जी। वाहेगुरु जी का खालसा, वाहेगुरु जी की फतेह। सो ये एक बड़ा ही सहज का एक शांत वातावरण ते गुरु साहब की पावन पित्र धरती ते बैठ करके असी चाहवांगे कि इस धरती का इतिहास, इस बाग का और इस धरती का ना मैनू लगता सिक्खी नाल बहुत गूढ़ा रिश्ता है, वो आप संगतां दे नाल सांझा करो जी। देश विदेश विच बैठिया हुई सतगुरु जी दी संगतां, भाई गुरप्रीत सिंह जी और इन्हां दी टीम दे वल्लों इन्हां दे उद्दम दा सत्कार संगतां दे नाल सांझ बनाउण दा समां बणिया। सो सारियां संगतां सब तो पहलां सतगुरु जी दी बख्शिश कीती हुई फतेह दी सांझ पाओ। आखो जी वाहिगुरु जी का खालसा, वाहिगुरु जी की फतेह। जिस तरह के भाई गुरप्रीत सिंह होना ने दसिया है कि इस वक्त असी बहुत ही पवित्र धरती सतगुरां जी दी बरोसाई हुई पावन पवित्र धरती श्री कीरतपुर साहिब विखे सवाईमान बैठे हुए हाँ। और साडे असी जिस पवित्र स्थान उत्ते इस वक्त बैठे हाँ ये कोई आम जगह नहीं है, ये पावन धरती है जिसनू 9 लखा बाग इतिहास विच जिसका एक खास जिक्र भी आता है। उस 9 लखे बाग विच असी इस वक्त बैठे हुए हाँ। इहदे पिछले पासे बिल्कुल सामने तुसी वेखोगे कि गुरद्वारा साहिब भी बनया हुआ 9 लखा बाग, उसके नाल ही होर भी इतिहासक स्थान हैं। ये पावन पवित्र धरती बहुत ही महान है क्योंकि सतगुरु जी की पावन बाणी विच बचन आते हैं कि जिस जगह के उत्ते सतगुरु जी के पावन चरण पै जान वो धरती सुहावनी हो जाती है। सतगुरु जी के वचन हैं, जिथे जाए वह मेरा सतगुरु सो थान सुहावा राम राजे, गुरसिखी सो थान भालिया लै धूर मुखलावा। जिथे गुरु साहब जी के पावन चरण पै जान वो धरती शोभनीक हो जाती है। और नाल पावन वाणी के वचन हैं, से धरती पई हरियावली जिथे मेरा सतगुर बैठा आए, से जंत पए हरियावले जिन्नी मेरा सतगुर देखा जाए। मैं समझदा धरती भी धनता दे योग है, जिस धरती दे उत्ते पावन सतगुरां दे पवित्र चरण इस धरती नूं शो प्राप्त है, ये धरती गवाह है महाराज जी दे पावन चरणा दी। और इत्थे दे ओ जीव जंत भी धनता दे योग होणगे जिन्हां ने सतगुरु जी दे दर्शन कीते होणगे जी। जी जी, ते ये कीरतपुर साहब दी जी आपां इतिहासक पक्ष तों महानता वेखीए जी, ते इस अस्थान दी जां इस नगर दी बहुत वड्डी महानता है। ये अस्थान दा जां इस नगर दा संबंध ना कहां मैं रिश्ता कहां कि गुरु घर नाल बहुत पुराना रिश्ता है जी। सतगुरु श्री गुरु नानक देव साहिब महाराज सच्चे पातशाह जी, जी सब तो पहला सतगुरु गुरु नानक देव साहिब महाराज जी ने इत्थे चरण पाए इस नगर विच जी।
ਇਹਦੇ ਨਾਲ ਹੀ ਗੁਰਦੁਆਰਾ ਚਰਨ ਕਮਲ ਸਾਹਿਬ ਹੈ। ਜਦੋਂ ਗੁਰਦੁਆਰਾ ਚਰਨ ਕਮਲ ਸਾਹਿਬ ਤੁਸੀਂ ਵੇਖੋਗੇ ਨਾ ਜਾ ਕੇ, ਉੱਥੇ ਦਾ ਪਾਵਨ ਇਤਿਹਾਸ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉੱਥੇ ਆਏ ਨਾਲ ਭਾਈ ਮਰਦਾਨਾ ਜੀ, ਜੋ ਰਬਾਬ ਵਜਾਉਂਦੇ ਸਨ, ਮਹਾਰਾਜ ਦੇ ਸੱਚੇ ਸਾਥੀ ਸਨ। ਨਾਲ ਰਬਾਬੀ ਦੂਜਾ ਰਬਾਬੀ ਮਰਦਾਨਾ ਹਮੇਸ਼ਾ ਹੀ ਹੁੰਦਾ ਸੀ ਮਹਾਰਾਜ ਜੀ ਦੇ ਨਾਲ, ਭਾਈ ਵਾਲਾ ਜੀ ਹੁੰਦੇ ਸਨ। ਜਿਸ ਵੇਲੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇੱਥੇ ਆਏ ਨੇ, ਇਤਿਹਾਸਕ ਸਰੋਤਾਂ ਵਿੱਚੋਂ ਜੋ ਮਿਲਦਾ ਹੈ, ਸਤਿਗੁਰੂ ਜੀ ਆ ਕੇ ਇਹ ਜਿੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਇੱਥੇ ਮਹਾਰਾਜ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਸਨ। ਜਦੋਂ ਇੱਥੇ ਆਏ ਸਨ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਫਕੀਰ ਇੱਥੇ ਦਾ ਚੁਬੁੱਢਣ ਸ਼ਾਹ ਜੀ ਦਾ ਨਾਮ ਇਤਿਹਾਸਕ ਗ੍ਰੰਥਾਂ ਵਿੱਚ ਮਿਲਦਾ, ਉਹਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਸਨ। ਔਰ ਉਹਦੇ ਬਾਰੇ ਇਹ ਪ੍ਰਸਿੱਧ ਸੀ ਗ੍ਰੰਥਾਂ ਵਿੱਚੋਂ ਵੀ ਮਿਲਦਾ ਹੈ ਕਿ ਉਹ ਰਿੱਧੀਆਂ ਸਿੱਧੀਆਂ ਔਰ ਤਾਕਤਾਂ ਦੇ ਨਾਲ ਉਹਨੇ ਇੱਕ ਛੇਰ ਵਸ਼ ਕੀਤਾ ਹੋਇਆ ਸੀ, ਜਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਕਹਿ ਲਈਏ, ਜਾਂ ਪ੍ਰੇਮ ਨਾਲ ਵੀ ਪਸ਼ੂ ਪੰਛੀ ਵਸ ਵਿੱਚ ਹੋ ਜਾਂਦੇ ਆ। ਅਤੇ ਉਹ ਛੇਰ ਐਸੀ ਉਹਨੂੰ ਸਿਖਲਾਈ ਦਿੱਤੀ ਸੀ ਕਿ ਪੀਰ ਬੁੱਢਣ ਸ਼ਾਹ ਦੀਆਂ ਬੱਕਰੀਆਂ ਤੱਕ ਵੀ ਚਰਾਉਂਦਾ ਸੀ, ਜਿਵੇਂ ਕੁੱਤਾ ਸਾਹਮਿਆ ਹੁੰਦਾ। ਜਦੋਂ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਏ ਨੇ, ਉਸ ਵੇਲੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਕੋਲ ਉਹਨਾਂ ਨੇ ਫਿਰ ਮਹਾਰਾਜ ਜੀ ਨੂੰ ਦੁੱਧ ਪਿਲਾਉਣ ਦਾ ਵਚਨ ਕੀਤਾ ਕਿ ਮਹਾਰਾਜ ਜੀ ਆਪ ਜੀ ਦੁੱਧ ਛਕੋ। ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਉਸ ਫਕੀਰ ਨੂੰ ਸਹੀ ਰਾਹ ਦਰਸਾਇਆ, ਦੱਸਿਆ ਵੀ ਗੁਰਮਤ ਦਾ ਕੀ ਰਾਹ ਹੈ, ਗੁਰਮਤ ਕਿਸ ਚੀਜ਼ ਨੂੰ ਕਹਿੰਦੇ ਆ, ਪਰਮੇਸ਼ੁਰ ਨੂੰ ਮਿਲਣ ਦੀ ਯੁਗਤੀ ਕੀ ਹੈ। ਇਹ ਨਹੀਂ ਕਿ ਇਕੱਲਾ ਪਸ਼ੂਆਂ ਨੂੰ ਚਾਰਨਾ, ਕੋਈ ਸ਼ੇਰ ਵਸ ਕਰ ਲੈਣਾ, ਕਈ ਯੋਗੀ ਹੁੰਦੇ ਸੱਪ ਵਸ ਕਰ ਲੈਂਦੇ ਆ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਆਖਿਆ ਭਾਵੇਂ ਸਾਰੀ ਦੁਨੀਆਂ ਵੀ ਵਸ ਕਿਉਂ ਨਾ ਹੋ ਜਾਵੇ, ਦੁਨੀਆਂ ਭਰ ਦਾ ਇੰਨੀਆਂ ਕੁ ਸ਼ਕਤੀਆਂ ਕਿਉਂ ਨਾ ਆ ਜਾਣ ਕਿ ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਭਾਓ। ਇਹਨਾਂ ਚੀਜ਼ਾਂ ਨਾਲ ਪਰਮੇਸ਼ੁਰ ਦੀ ਬੰਦਗੀ ਦਾ ਕੋਈ ਸੰਬੰਧ ਨਹੀਂ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਫਿਰ ਉਸ ਫਕੀਰ ਨੂੰ, ਬੁੱਢਣ ਸ਼ਾਹ ਨੂੰ ਫਿਰ ਸਹੀ ਰਾਹ ਦੱਸਿਆ ਅਤੇ ਗੁਰੂ ਸਾਹਿਬ ਜੀ ਦਾ ਸਤਿਗੁਰੂ ਜੀ ਦੇ ਪਾਵਨ ਜਲਾਲ ਤੋਂ ਜਾਂ ਮਹਾਰਾਜ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਇਆ। ਉਹਨੇ ਆਖਿਆ ਮਹਾਰਾਜ ਮੇਰੇ ਵੱਲੋਂ ਦੁੱਧ ਭੇਟਾ ਕੀਤੀ ਜਾਂਦੇ ਆ ਬੱਕਰੀਆਂ ਦਾ, ਉਹ ਤੁਸੀਂ ਪੀਓ, ਕਬੂਲ ਕਰੋ। ਇਤਿਹਾਸਕ ਗ੍ਰੰਥਾਂ ਵਿੱਚ ਮਿਲਦਾ ਹੈ ਕਿ ਗੁਰੂ ਸਾਹਿਬ ਨੇ ਆਖਿਆ ਕਿ ਹੁਣ ਤਾਂ ਸਾਡੀ ਇੱਛਾ ਹੈ ਨਹੀਂ, ਹਾਂ ਤੂੰ ਆਪਣੇ ਜੀਵਨ ਨੂੰ ਸਹੀ ਅਰਥਾਂ 'ਚ ਢਾਲ ਲੈ, ਜਿਸ ਤਰ੍ਹਾਂ ਦਾ ਜੀਵਨ ਹੋਣਾ ਚਾਹੀਦਾ ਗੁਰਮੁਖ ਦਾ। ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ, ਉਦੋਂ ਕਿਸੇ ਵੀ ਰੂਪ ਵਿੱਚ ਅਸੀਂ ਆਪ ਗ੍ਰਹਿਣ ਕਰ ਲਈਏ ਜਾਂ ਸਾਡਾ ਕੋਈ ਸਿੱਖ ਗ੍ਰਹਿਣ ਕਰ ਲਵੇ, ਉਦੋਂ ਅਸੀਂ ਤੇਰਾ ਦੁੱਧ ਗ੍ਰਹਿਣ ਕਰ ਲਵਾਂਗੇ। ਉਸ ਵੇਲੇ ਫਿਰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇੱਥੋਂ ਉਹਨੂੰ ਗੁਰਮਤ ਦਾ ਉਪਦੇਸ਼ ਦੇ ਕੇ ਚਲੇ ਗਏ ਸਨ। ਅਤੇ ਫਿਰ ਇਤਿਹਾਸ ਵਿੱਚ ਮਿਲਦਾ ਕਿ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ ਹੈ, ਫਿਰ ਉਸ ਵੇਲੇ ਮਹਾਰਾਜ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਦੇ ਕੋਲ ਭੇਜਿਆ ਵੀ ਜਾਓ ਤੁਸੀਂ। ਅਤੇ ਫਿਰ ਉਹਨਾਂ ਦਾ ਜਿਹੜਾ ਦੁੱਧ ਸੀ ਫਿਰ ਉਹ ਬਾਬਾ ਗੁਰਦਿੱਤਾ ਜੀ ਨੇ ਛਕਿਆ, ਔਰ ਫਿਰ ਉਹਨਾਂ ਦੇ ਨਾਲ ਇਸ ਤਰ੍ਹਾਂ ਮਿਲਾਪ ਬਣਿਆ। ਇਹਦਾ ਸਭ ਤੋਂ ਪਹਿਲੀ ਜਿਹੜਾ ਮੈਂ ਕਹਿਣ ਦਾ ਭਾਵ ਇਹ ਹੈ, ਇਤਿਹਾਸਕ ਪੱਖ ਹੈ ਇਸ ਧਰਤੀ ਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਸ ਧਰਤੀ ਉੱਤੇ ਮਹਾਰਾਜ ਜੀ ਦਾ ਆਗਮਨ ਆਉਣਾ ਹੋਇਆ। ਇਹ ਧਰਤੀ ਬੜੀ ਭਾਗਾਂ ਵਾਲੀ ਧਰਤੀ, ਵੇਖੋ ਪੁਰਾਤਨਤਾ ਇਸ ਧਰਤੀ ਦੀ ਆਪਾਂ ਇਸ ਗੱਲ ਤੋਂ ਵੀ ਦੇਖ ਸਕਦੇ ਹਾਂ ਕਿ ਚਾਹੇ ਉਸ ਵੇਲੇ ਇਹ ਜੰਗਲ ਨੁਮਾ ਜਗ੍ਹਾ ਹੋਏਗੀ, ਪਰ ਫਿਰ ਵੀ ਇੱਥੇ ਮਹਾਰਾਜ ਜੀ ਨੇ ਕੁਛ ਸਮਾਂ ਵਿਸ਼ਰਾਮ ਕੀਤਾ, ਪੜਾਅ ਕੀਤਾ, ਅਤੇ ਨਾਲ ਹੀ ਜੋ ਬਚਨ ਵਿਲਾਸ ਸਾਈਂ ਬੁੱਢਣ ਸ਼ਾਹ ਜੀ ਦੇ ਨਾਲ ਹੋਏ ਉਹ ਸਾਰਾ ਇਤਿਹਾਸਕ ਪੱਖ ਸਾਡੇ ਨਾਲ ਗਿਆਨੀ ਜੀ ਨੇ ਸਾਂਝਾ ਕੀਤਾ। ਸੋ ਇਸ ਤੋਂ ਬਾਅਦ ਫਿਰ ਛੇਵੇਂ ਪਾਤਸ਼ਾਹ ਜੀ ਨੇ ਤਾਂ ਇਸ ਧਰਤੀ ਨੂੰ ਚੋਣ ਹੀ ਲਿਆ ਜੀ। ਜੀ ਜੀ ਬਿਲਕੁਲ ਜੀ। ਅਤੇ ਉਸ ਤੋਂ ਬਾਅਦ ਜਿਸ ਵੇਲੇ ਇਤਿਹਾਸਕ ਪੱਖ ਨੂੰ ਆਪਾਂ ਵੇਖਦੇ ਹਾਂ, ਮੈਂ ਸਮਝਦਾ ਵੀ ਇਹ ਜਿਹੜੀ ਧਰਤੀ ਹੈ ਇਹ ਅਨੰਦਪੁਰ ਸਾਹਿਬ ਤੋਂ ਵੀ ਪੁਰਾਤਨ ਇਹ ਅਸਥਾਨ ਹੈ ਮਹਾਰਾਜ ਜੀ ਦਾ, ਕਿਉਂਕਿ ਅਨੰਦਪੁਰ ਸਾਹਿਬ ਨੂੰ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆ ਕੇ ਆਪ ਵਸਾਇਆ, ਪਰ ਇਸ ਅਸਥਾਨ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਪਹਾੜੀ ਰਾਜਿਆਂ ਨੂੰ ਮਹਾਰਾਜ ਨੇ ਗਵਾਲੀਅਰ ਦੇ ਕਿਲੇ 'ਚੋਂ ਛੁਡਾਇਆ ਨਾ, ਅਤੇ ਸਤਿਗੁਰੂ ਜੀ ਦਾ ਜੰਗ ਹੋਇਆ ਉੱਥੇ
ਅੰਮ੍ਰਿਤਸਰ ਸਾਹਿਬ ਦਾ ਜਿਹੜਾ ਪਹਿਲਾ ਜੰਗ ਹੋਇਆ ਹੋਲਗੜ ਵਾਲੀ ਜਗ੍ਹਾ ਜਿੱਥੇ ਅੱਜ ਕੱਲ ਤੁਸੀਂ ਜਾਂਦੇ ਖਾਲਸਾ ਕਾਲਜ ਹੈ ਨਾ, ਇੱਥੇ ਬੀਬੀ ਬੀਰੋ ਦੇ ਵਿਆਹ ਦੇ ਸਮੇਂ ਜਿਹੜਾ ਮੁਖਲਿਸ ਖਾਂ ਆਇਆ ਸੀ ਚੜ੍ਹਾਈ ਕਰਕੇ, ਉਹਦੇ ਨਾਲ ਪਹਿਲੀ ਜੰਗ ਮਹਾਰਾਜ ਜੀ ਦੀ ਹੋਈ ਹੈ। ਉੱਥੇ ਜਦੋਂ ਪਹਿਲੀ ਜੰਗ ਹੋਈ, ਉਸ ਤੋਂ ਬਾਅਦ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਚੱਲ ਗਏ। ਕਰਤਾਰਪੁਰ ਸਾਹਿਬ ਕੁਝ ਸਮਾਂ ਰਹੇ, ਅੱਗੇ ਰੋਹੇਲੇ ਪਿੰਡ ਆ ਗਏ। ਰੋਹੇਲੇ ਪਿੰਡ ਜਿਹਨੂੰ ਅੱਜ ਹਰਗੋਬਿੰਦਪੁਰਾ ਕਹਿੰਦੇ ਆ, ਮਹਾਰਾਜ ਜੀ ਦੇ ਨਾਂ ਦਾ ਵਸਿਆ ਹੋਇਆ। ਤੇ ਉੱਥੇ ਜਦੋਂ ਆਏ, ਦੂਜੀ ਜੰਗ ਉੱਥੇ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ। ਜਦੋਂ ਇੱਦਾਂ ਸ਼ਾਹਜਹਾਂ ਬਾਦਸ਼ਾਹ ਸੀ ਜਿਹੜਾ, ਉਹਦੇ ਨਾਲ ਕਾਫੀ ਤਕਰਾਰ ਵੱਧਦਾ ਗਿਆ, ਕਾਰਨ ਕਈ ਬਣੇ ਆ। ਉਸ ਵੇਲੇ ਜਿਹੜੇ ਪਹਾੜੀ ਰਾਜੇ ਸਨ, ਪਹਾੜੀ ਰਾਜਿਆਂ ਦੇ ਵਿੱਚੋਂ ਫਿਰ ਰਾਜਿਆਂ ਨੇ ਬੇਨਤੀ ਕੀਤੀ ਮਹਾਰਾਜ ਜੀ ਨੂੰ। ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਦੀ ਜਿਹੜੀ ਫੌਜੀ ਤਾਕਤ ਹੈ ਬਹੁਤ ਹੈ, ਉਹ ਡਰਦੇ ਸਨ ਉਹ ਵੀ ਮੁਗਲ ਫੌਜਾਂ ਦੇ ਕੋਲ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਸਾਨੂੰ ਨਵੀਂ ਜ਼ਿੰਦਗੀ ਬਖਸ਼ੀ ਹੈ, ਸਾਨੂੰ ਆਪ ਜੀ ਨੇ ਜੀਵਨ ਦਿੱਤਾ ਹੈ, ਸਾਨੂੰ ਤੇ ਆਸ ਹੀ ਨਹੀਂ ਸੀ ਕਿ ਅਸੀਂ ਛੁੱਟ ਜਾਵਾਂਗੇ ਕਦੇ ਗਵਾਲੀਅਰ ਦੇ ਕਿਲੇ ਵਿੱਚੋਂ, ਤੇ ਸਾਨੂੰ ਬੇਆਸਿਆਂ ਨੂੰ ਤੁਸੀਂ ਆਸ, ਇੱਕ ਜ਼ਿੰਦਗੀ ਦਾ ਇੱਕ ਨਵਾਂ ਰਾਹ ਦਿੱਤਾ ਔਰ ਨਵਾਂ ਜੀਵਨ ਦਿੱਤਾ, ਤੁਸੀਂ ਸਾਡੇ ਕੋਲ ਆ ਕੇ ਰਹੋ। ਜਦੋਂ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਵਚਨ ਕੀਤੇ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਆਪਣੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਭੇਜਿਆ ਇੱਥੇ। ਵੱਡੇ ਸਾਹਿਬਜ਼ਾਦੇ ਸਨ ਮਹਾਰਾਜ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਉਹਨਾਂ ਆ ਕੇ ਫਿਰ ਇਹ ਨਗਰ ਵਸਾਇਆ। ਜਦੋਂ ਇਸੇ ਜਗ੍ਹਾ ਦੇ ਉੱਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਜੀ ਦੇ ਸਪੁੱਤਰ, ਵੱਡੇ ਸਪੁੱਤਰ ਮਹਾਰਾਜ ਜੀ ਦੇ, ਮਹਾਂਪੁਰਖ, ਉਦਾਸੀ ਸੰਪਰਦਾਇ ਜੋ ਹੈ ਉਹਦੇ ਮੁਖੀ ਵੀ ਮੰਨਿਆ ਜਾਂਦਾ, ਉਹਨਾਂ ਦੇ ਵੀ ਇੱਥੇ ਚਰਨ ਪਏ ਆ। ਤੇ ਫਿਰ ਬਾਬਾ ਗੁਰਦਿੱਤਾ ਜੀ ਨੇ ਇੱਥੇ ਆ ਕੇ ਇਸ ਨਗਰ ਨੂੰ ਵਸਾਇਆ ਬਾਬਾ ਗੁਰਦਿੱਤਾ ਸਾਹਿਬ ਨੇ। ਔਰ ਬਾਬਾ ਗੁਰਦਿੱਤਾ ਜੀ ਆਮ ਜੀ ਸ਼ਖਸੀਅਤ ਤੇ ਹੈ ਨਹੀਂ ਸੀ, ਬਾਬਾ ਗੁਰਦਿੱਤਾ ਸਾਹਿਬ ਸੱਤਵੇਂ ਗੁਰੂ ਸਾਹਿਬ, ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸਪੁੱਤਰ ਸਨ, ਪਿਤਾ ਜੀ ਸਨ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ, ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਸਪੁੱਤਰ ਸਨ। ਉਹਨਾਂ ਨੇ ਆ ਕੇ ਨਗਰ ਵਸਾਇਆ, ਜੋ ਬਾਅਦ ਦੇ ਵਿੱਚ ਜਿਹਦਾ ਨਾਮ ਫਿਰ ਕੀਰਤਪੁਰ ਸਾਹਿਬ ਰੱਖਿਆ। ਔਰ ਕੀਰਤਪੁਰ ਸਾਹਿਬ ਵੀ ਇਹ ਨਾਮ ਮਾਨੋ ਇੱਕ ਚੁਣ ਕੇ ਰੱਖਿਆ ਗਿਆ। ਕੀਰਤ ਦਾ ਅਰਥ ਹੁੰਦਾ ਸਿਫਤ, ਪੁਰ ਦਾ ਅਰਥ ਹੁੰਦਾ ਨਗਰ, ਉਹ ਨਗਰ ਜਿੱਥੇ ਵਾਹਿਗੁਰੂ ਦੀ ਸਿਫਤ ਹੁੰਦੀ ਰਹੇ ਹਮੇਸ਼ਾ, ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਹੋਵੇ, ਜਾਂ ਸਿਫਤ ਕਹਿ ਲਈਏ ਇੱਦਾਂ, ਉਹ ਨਗਰ ਜੇ ਇਹਦੇ ਗੁਰਬਾਣੀ ਅਨੁਸਾਰ ਅਰਥ ਕਰਾਂਗੇ, ਉਹ ਨਗਰ ਜਿੱਥੇ ਹਮੇਸ਼ਾ ਵਾਹਿਗੁਰੂ ਦੀ ਰਹਿਮਤ ਵਰਸਦੀ ਹੈ। ਕਿਉਂਕਿ ਬਾਣੀ ਵਿੱਚ ਮਹਾਰਾਜ ਦਾ ਵਚਨ ਹੈ, ਹੋਵੇ ਸਿਫਤ ਖਸਮ ਦੀ ਨੂਰ ਅਰਸੋ ਕੁਰਸੋਂ ਚੱਟੀ ਹੈ। ਜਿੱਥੇ ਵਾਹਿਗੁਰੂ ਦੀ ਸਿਫਤ ਹੁੰਦੀ ਹੈ, ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਰੱਬੀ ਦਰਗਾਹ ਚੋਂ ਅਰਸ਼ ਦੀ ਕੁਰਸੀ ਦੇ ਉੱਤੇ ਬੈਠਾ ਵਾਹਿਗੁਰੂ ਉੱਥੋਂ ਨੂਰ ਛਲਕਾਉਂਦਾ। ਇਸ ਨਗਰ ਉੱਤੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰੇ ਰਹਿਮਤ ਹਮੇਸ਼ਾ ਹੀ ਬਣੀ ਰਹਿੰਦੀ। ਇਹ ਐਸੀ ਨਗਰੀ ਕੀਰਤਪੁਰ ਸਾਹਿਬ ਦੀ, ਤਦੋਂ ਡਿੱਠੇ ਸੱਚੇ ਪਾਤਸ਼ਾਹ ਮਲ ਮਲ ਜਨਮ ਜਨਮ ਦੀ ਕੱਟੀ ਹੈ, ਉਹ ਪਾਵਨ ਪਵਿੱਤਰ ਧਰਤੀ ਹੈ, ਇਹ ਧਰਤੀ ਹੈ ਜੀ ਬਿਲਕੁਲ। ਇਹਦਾ ਇਹ ਦੂਸਰਾ ਇਤਿਹਾਸਕ ਪੱਖ ਜੇ ਆਪਾਂ ਇਹਨੂੰ ਵੇਖਾਂਗੇ ਤੇ ਉਹ ਹੈ। ਤੇ ਇਸ ਦੇ ਨਾਲ ਵੇਖੋ, ਇਸ ਧਰਤੀ ਦੇ ਉੱਤੇ ਜੀ ਗੁਰੂ ਸਾਹਿਬਾਨ ਦੇ ਆਗਮਨ ਸਥਾਨ ਜਿੱਥੇ ਆਪਾਂ ਬੈਠੇ ਹੋਏ ਹਾਂ ਇਸ ਵਕਤ, ਇਹਦੇ ਨਾਲ ਹੀ ਸ਼ੀਸ਼ ਮਹਿਲ ਸਾਹਿਬ ਜੀ, ਉਹ ਪਾਵਨ ਪਵਿੱਤਰ ਸਥਾਨ। ਬਾਬਾ ਗੁਰਦਿੱਤਾ ਜੀ ਦਾ ਮੈਂ ਸਮਝਦਾ ਕਿ ਬੜਾ ਵਿਲੱਖਣ ਇਤਿਹਾਸ ਹੈ ਇਸ ਧਰਤੀ ਦੇ ਉੱਤੇ। ਉਹਨਾਂ ਨੇ ਜਿੱਥੇ ਇਸ ਧਰਤੀ ਨੂੰ ਭਾਗ ਲਾਏ ਜੀ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਜੀ ਜੀ, ਇੱਥੋਂ ਹੀ ਜਿਹੜਾ ਧੂਣੇ ਉਹਨਾਂ ਨੇ ਅੱਗੇ ਵੰਡੇ ਨੇ, ਜਿਹੜਾ ਇੱਕ ਬੜਾ ਵੱਡਾ ਪ੍ਰਚਾਰ ਦਾ ਸਾਧਨ ਸਿੱਧ ਹੋਇਆ ਅੱਗੇ ਚੱਲ ਕੇ। ਬੜੇ ਔਖੀਆਂ ਘਾਟੀਆਂ ਦੇ ਵਿੱਚ ਉਹਨਾਂ ਨੇ ਬਹੁਤ ਵਡਮੁੱਲਾ ਸਾਥ ਦਿੱਤਾ ਜੀ। ਸੋ ਇਸ ਧਰਤੀ ਦੇ ਜੋ ਰੰਗ ਨੇ, ਵੱਖ ਵੱਖ ਰੂਪ ਨੇ ਇੱਥੇ ਦੇ, ਕਿਉਂਕਿ ਇੱਕ ਤਾਂ ਵਾਤਾਵਰਨ ਆਲੇ ਦੁਆਲੇ ਦਾ ਬਹੁਤ ਸੋਹਣਾ ਹੈ ਜੀ, ਚਾਰੇ ਪਾਸੇ ਨਦੀਆਂ ਵਗਦੀਆਂ ਨੇ ਜੀ, ਤੇ ਬਹੁਤ ਸੁੰਦਰ ਇਲਾਕਾ ਹੈ, ਅਨੰਦਪੁਰ ਸਾਹਿਬ ਦੇ ਨਾਲ ਹੈ। ਤੇ ਇਤਿਹਾਸਕ ਪੱਖੋਂ ਇਸ ਅਸਥਾਨ ਦੀ ਬਹੁਤ ਵੱਡੀ ਮਹਾਨਤਾ ਹੈ। ਜਦੋਂ ਆਪਾਂ ਗੌਰ ਨਾਲ ਵੇਖਦੇ ਹਾਂ ਨਾ ਜੀ, ਤੇ ਭਾਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਚਰਨ ਪਾਏ, ਪਰ ਮੈਂ ਸਮਝਦਾ ਕਿ ਇੱਥੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਆਏ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ,
ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਵੀ ਇੱਥੇ ਜ਼ਰੂਰ ਆਏ ਹੋਣਗੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਪੁੱਤਰ ਨੇ। ਬਿਲਕੁਲ ਜੀ, ਤੇ ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਰਹੇ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਰਹੇ ਹੈ, ਤੇ ਗੁਰੂ ਦਸਮੇਸ਼ ਪਿਤਾ ਕਲਗੀ ਧਰ ਮਹਾਰਾਜ ਸੱਚੇ ਪਾਤਸ਼ਾਹ ਤੇ, ਕਿਉਂਕਿ ਉਹਨਾਂ ਦੀ ਵੱਡਿਆਂ ਦੀ ਨਗਰੀ ਹੈ, ਇਹ ਭਰੋਸਾਈ ਹੋਈ ਨਗਰੀ ਹੈ, ਇੱਥੇ ਮਹਾਰਾਜ ਜੀ ਦੇ ਪਾਵਨ ਚਰਨ ਪੈਂਦੇ ਰਹੇ ਆ। ਬਿਲਕੁਲ, ਫਿਰ ਬਾਅਦ ਦੇ ਵਿੱਚ ਤਾਂ ਜਦੋਂ ਆਪਾਂ ਵੇਖਦੇ ਹਾਂ ਨਾ ਇਤਿਹਾਸ ਨੂੰ ਜੀ, ਇਤਿਹਾਸਕ ਪੱਖੋਂ ਬਹੁਤ ਭਾਰਾ ਇਤਿਹਾਸ ਇਸ ਨਗਰ ਨਾਲ ਜੁੜਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕੁਝ ਸਮੇਂ ਬਾਅਦ ਆ ਕੇ ਮਹਾਰਾਜ ਨੇ ਆਪ ਆਪਣਾ ਇੱਥੇ ਡੇਰਾ ਜਿਹਨੂੰ ਕਹਿ ਲਈਏ ਮਹਾਰਾਜ ਰਹਿਣ ਲੱਗ ਪਏ ਸਨ। ਸਤਿਗੁਰੂ ਜੀ ਇੱਥੇ ਰਹਿਣ ਲੱਗ ਪਏ। ਜੋ ਮਹਾਰਾਜ ਜੀ ਦੀ ਅਕਾਲ ਤਖਤ ਸਾਹਿਬ ਦੀ ਕਾਰਗੁਜ਼ਾਰੀ ਸੀ, ਜਿਤਨੀ ਵੀ ਸੰਗਤ ਸੀ ਨਾ, ਕਿਉਂਕਿ ਮਹਾਰਾਜ ਨੇ ਅਕਾਲ ਤਖਤ ਸਾਹਿਬ ਸਿਰਜਿਆ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜੀ। ਅਕਾਲ ਤਖਤ ਸਾਹਿਬ ਉੱਤੇ ਧਾਰਮਿਕ ਰਾਜਨੀਤਿਕ ਸਮਾਜਿਕ ਜਿਤਨੇ ਵੀ ਸਨ ਫੈਸਲੇ ਹੁੰਦੇ ਸਨ, ਸਿੱਖਾਂ ਦੇ ਜਾਂ ਬਾਹਰੋਂ ਵੀ ਕਈ ਲੋਕ ਆ ਜਾਂਦੇ ਸਨ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਆਉਣ ਨਾਲ ਫਿਰ ਸਾਰੀਆਂ ਸੰਗਤਾਂ ਦਾ ਇੱਧਰ ਨੂੰ ਆਉਣਾ ਸ਼ੁਰੂ ਹੋ ਗਿਆ, ਔਰ ਗੁਰੂ ਮਹਾਰਾਜ ਸਾਹਿਬ ਜੀ ਦੇ ਬਚਨ ਸਨ ਕਿ ਜਿਹੜਾ ਵੀ ਕੋਈ ਸਿੰਘ ਸਿੱਖ ਆਵੇ ਉਹ ਸਾਡੇ ਲਈ ਜਿਹੜਾ ਘੋੜਾ ਜਾਂ ਸ਼ਸਤਰ ਲੈ ਕੇ ਆਏਗਾ ਉਹਦੇ ਉੱਤੇ ਸਾਡੀ ਬਹੁਤ ਖੁਸ਼ੀ ਹੋਏਗੀ। ਤੇ ਇੱਥੇ ਸੰਗਤਾਂ ਦੀਆਂ ਵਹੀਰਾਂ ਸਨ, ਤੇ ਕੋਈ ਕਿਸੇ ਵੀ ਤਰ੍ਹਾਂ ਦਾ ਮਸਲਾ ਹੁੰਦਾ ਸੀ ਤੇ ਸਿੱਖ ਸੰਗਤ ਇੱਥੇ ਲੈ ਕੇ ਆਉਂਦੀ ਸੀ। ਇੱਥੇ ਮਹਾਰਾਜ ਜੀ ਨੇ ਇੱਕ ਸਥਾਨ ਬਣਾਇਆ ਜਿਹਨੂੰ ਗੁਰਦੁਆਰਾ ਕੋਟ ਸਾਹਿਬ ਕਿਹਾ ਜਾਂਦਾ ਹੈ, ਕਿਲ੍ਹਾ ਜਿਹਨੂੰ ਕਹਿ ਲਈਏ, ਕਿਲ੍ਹਾ ਕਹਿ ਦਈਏ, ਕੋਟ ਕਿਲ੍ਹੇ ਨੂੰ ਕਿਹਾ ਜਾਂਦਾ। ਹਾਂਜੀ, ਤੇ ਜਦੋਂ ਆਪਾਂ ਉਹਨੂੰ ਅੰਦਰੋਂ ਵੇਖਦੇ ਹਾਂ ਨਾ ਜੀ, ਅਸਲ ਗੱਲ ਇਹ ਹੈ ਕਿ ਜਦੋਂ ਵੇਖਦੇ ਹਾਂ ਇਤਿਹਾਸ ਨੂੰ ਤੇ ਫਿਰ ਪਤਾ ਲੱਗਦਾ ਇਤਿਹਾਸਕ ਸਥਾਨਾਂ ਨੂੰ ਕਿ ਗੱਲ ਕੀ ਹੈ, ਪਰ ਫਿਰ ਵੀ ਜੇ ਆਪਾਂ ਧਿਆਨ ਨਾਲ ਸੁਣ ਲਈਏ ਜੀ, ਸੁਣਨ ਦੇ ਨਾਲ ਵੀ ਸ੍ਰਵਣ ਵੀ ਇੱਕ ਦਰਸ਼ਨ ਹੈ। ਵਿਦਵਾਨਾਂ ਦਾ ਮੰਨਣਾ ਹੈ ਨਾ, ਬਿਲਕੁਲ, ਸ੍ਰਵਣ ਦਰਸ਼ਨ ਹੈ, ਸੁਪਨ ਦਰਸ਼ਨ ਹੈ, ਪ੍ਰਤੱਖ ਦਰਸ਼ਨ ਹੈ, ਇਹ ਤਿੰਨ ਤਰ੍ਹਾਂ ਦਾ ਦਰਸ਼ਨ ਮੰਨਿਆ। ਇੱਕ ਦਰਸ਼ਨ ਵਿਦਵਾਨ ਮੂਰਤੀ ਦਰਸ਼ਨ ਵੀ ਕਹਿ ਦਿੰਦੇ, ਜਿਵੇਂ ਆਪਾਂ ਹੁਣ ਤੁਸੀਂ ਦਰਸ਼ਨ ਕਰਾ ਰਹੇ ਨਾ, ਮੂਰਤੀ ਦਰਸ਼ਨ ਹੈ, ਸ੍ਰਵਣ ਦਰਸ਼ਨ ਹੈ, ਤੁਹਾਡੇ ਤੁਹਾਨੂੰ ਤਾਂ ਮਹਾਰਾਜ ਨੇ ਬੜੀ ਸੇਵਾ ਬਖਸ਼ੀ ਆ ਮੀਡੀਆ ਦੇ ਜ਼ਰੀਏ, ਤੁਸੀਂ ਸੰਗਤ ਨੂੰ ਸਾਹਮਣੇ ਵਿਖਾ ਵੀ ਦਿੰਦੇ ਹੋ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ, ਗੁਰਸਿੱਖੀ ਸੋ ਥਾਨ ਭਾ ਲਿਆ ਲੈ ਧੂੜ ਮੁਖ ਲਾਵਾ ਜੀ, ਗੁਰਸਿੱਖਾਂ ਕੀ ਕਾਲ ਥਾਏ ਪਈ ਜਿਨ ਹਰ ਨਾਮ ਤੇ ਆਵਾ ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾ। ਬੜੇ ਪਿਆਰੇ ਬਚਨ ਆਪਾਂ ਸੰਗਤਾਂ ਪੜ੍ਹਦੀਆਂ ਵੀ ਨਿੰਦਰਤਾ ਪ੍ਰਤੀ ਗੁਰੂ ਘਰਾਂ ਦੇ ਵਿੱਚ, ਪਰ ਇਹਦਾ ਅਸਲੀ ਭਾਵ ਜਿਹੜਾ ਹੈ ਮੈਂ ਸਮਝਦਾ ਕਿ ਐਸੇ ਸਥਾਨਾਂ ਤੇ ਆ ਕੇ ਮਹਿਸੂਸ ਹੁੰਦਾ। ਬਿਲਕੁਲ, ਉਹ ਥੋੜਾ ਜਿਹਾ ਆਪ ਦੀ ਸੰਗਤਾਂ ਦੇ ਨਾਲ ਸਾਂਝਾ ਵੀ ਕਰ ਦੋ ਕਿ ਇਹ ਜੋ ਸ਼ਬਦ ਆਪਾਂ ਪੜ੍ਹਦੇ ਹਾਂ ਸੁੱਖ ਆਸਣ ਵੇਲੇ ਪੜ੍ਹਿਆ ਜਾਂਦਾ ਆਮ ਤੌਰ ਤੇ ਗੁਰੂ ਘਰਾਂ, ਬਿਲਕੁਲ ਬਿਲਕੁਲ, ਇਹਦਾ ਭਾਵ ਕੀ ਹੈ, ਕੀ ਮਹਾਰਾਜ ਇਹਦੇ ਵਿੱਚ ਸਾਨੂੰ ਗਿਆਨ ਦੇ ਰਹੇ ਨੇ, ਤੇ ਅੱਜ ਜੋ ਆਪਾਂ ਫਿਰ ਵਿਚਾਰਾਂ ਜਿਹੜੀਆਂ ਉਹ ਅੱਗੇ ਲਈ ਜਾਰੀ ਰੱਖਾਂਗੇ ਜੀ। ਹਾਂਜੀ, ਜਿਹੜਾ ਤੁਸੀਂ ਇਹ ਸ਼ਬਦ ਪੜ੍ਹਿਆ ਇਹ ਹੁਣੇ ਬੜੇ ਪਿਆਰ ਦੇ ਨਾਲ, ਇਹ ਆਸਾ ਰਾਗ ਦੇ ਅੰਦਰ ਹੈ, ਚੌਥੇ ਪਾਤਸ਼ਾਹ ਜੀ ਦਾ ਸ਼ਬਦ ਹੈ, ਔਰ ਸ਼ੰਤਾਂ ਦੇ ਵਿੱਚ ਇਹ ਆਉਂਦਾ ਹੈ, ਔਰ ਆਮ ਹੀ ਹਰ ਰੋਜ਼ ਹੀ ਆਸਾ ਕੀ ਵਾਰ ਦੇ ਕੀਰਤਨ ਵਿੱਚ ਵੀ ਆਪਾਂ ਇਹਨੂੰ ਪੜ੍ਹਦੇ ਹਾਂ। ਇਹਦੇ ਅਰਥ ਜਦੋਂ ਆਪਾਂ ਆਮ ਤੌਰ 'ਤੇ ਪੜ੍ਹਦੇ ਨਾ, ਤਾਂ ਕਈ ਵਾਰੀ ਇਹਨੂੰ ਗਲਤ ਪੜ੍ਹ ਜਾਂਦੇ ਕਈ ਸੱਜਣ, ਮੈਂ ਉਹ ਵੀ ਨਾਲ ਸ਼ੁੱਧ ਵੀ ਕਰਾਵਾਂਗਾ। ਇਹਦੇ ਅਰਥ ਬਣਦੇ ਆ ਕਿ ਇਹਦੇ ਵਿੱਚ ਸਤਿਗੁਰੂ ਜੀ ਦੇ ਕਿਸੇ ਜਗ੍ਹਾ ਨੂੰ ਛੋਹ ਲੈਣ ਦੇ ਨਾਲ, ਸਤਿਗੁਰੂ ਜੀ ਦੇ ਚਰਨ ਪਰਸ ਲੈਣ ਦੇ ਨਾਲ ਉਹ ਜਗ੍ਹਾ ਕਿਸ ਤਰ੍ਹਾਂ ਪਵਿੱਤਰ ਹੋ ਜਾਂਦੀ ਹੈ, ਔਰ ਗੁਰਸਿੱਖਾਂ ਦੇ ਲਈ ਉਹ ਕਿਸ ਤਰ੍ਹਾਂ ਪੂਜਨੀਕ ਹੋ ਜਾਂਦੀ ਹੈ, ਉਹਦਾ ਭਾਵ ਦੱਸਿਆ ਦੋ ਪੰਕਤੀਆਂ ਵਿੱਚ। ਦੋ ਪੰਕਤੀਆਂ ਦੇ ਵਿੱਚ ਇੱਕ ਪੰਕਤੀ ਵਿੱਚ ਫਿਰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਸਤਿ ਕੀਤੀ ਹੈ, ਅਗਲੀ ਲਾਸਟ ਪੰਕਤੀ ਦੇ ਵਿੱਚ ਫਿਰ ਦੱਸ ਦਿੱਤਾ ਵੀ ਜਿਨ੍ਹਾਂ ਨੇ ਗੁਰੂ ਦੀ ਸੇਵਾ ਕਰ ਲਈ ਉਹਨਾਂ ਨੇ ਸਮਝ ਲਓ ਰੱਬ ਦੀ ਉਹ ਸੇਵਾ ਕਰ ਲਈ। ਇਹਦੇ ਵਿੱਚ ਜੋ ਭਾਵ ਨੇ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਇਹਨੂੰ ਜਿੱਥੇ ਪੜ੍ਹਦੇ ਆਮ ਤੌਰ 'ਤੇ ਜਿੱਥੇ ਪੜ੍ਹਦੇ ਆ, ਜਦੋਂ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਇਹਦਾ ਮਤਲਬ ਹੈ ਕਿ ਜਿੱਥੇ ਵੀ ਜਿਸ ਜਗ੍ਹਾ 'ਤੇ ਵੀ ਮੇਰਾ ਸਤਿਗੁਰੂ ਜਾ ਕੇ ਬੈਠ ਜਾਂਦਾ ਹੈ, ਸੋ ਥਾਨ ਸੁਹਾਵਾ ਰਾਮ ਰਾਜੇ, ਉਹ ਜਿਹੜੀ ਥਾਂ ਹੈ ਉਹ ਜਿਹੜੀ ਜਗ੍ਹਾ ਹੈ ਉਹ ਸ਼ੋਭਨੀਕ ਹੋ ਜਾਂਦੀ ਹੈ। ਇਸ ਗੱਲ ਵਿੱਚ ਕੋਈ ਦੋਰਾਵਾ ਨਹੀਂ ਕਿ ਜੇ ਗੁਰੂ ਕਲਗੀ ਧਰ ਮਹਾਰਾਜ ਸੱਚੇ ਪਾਤਸ਼ਾਹ ਹੁਣ ਇੱਥੇ ਕੀ ਸੀ ਜਿੱਥੇ ਆਪਾਂ ਹੁਣ ਬੈਠੇ ਹਾਂ, ਇੱਥੇ ਜਦੋਂ ਗੁਰੂ ਸਾਹਿਬ ਆਏ ਹੈ ਜਾਂ ਗੁਰੂ ਨਾਨਕ ਸਾਹਿਬ ਆਇਆ, ਜੰਗਲ ਬੀਆਵਾਨ ਸੀ, ਕੀਰਤਪੁਰ ਸਾਹਿਬ ਨਾਂ ਵੀ ਨਹੀਂ ਸੀ ਦਿੱਤਾ ਗਿਆ, ਜੰਗਲ ਬੀਆਵਾਨ ਸੀ, ਕੋਈ ਆਉਂਦਾ ਜਾਂਦਾ ਵੀ ਨਹੀਂ ਸੀ, ਪਰ ਮਹਾਰਾਜ ਜੀ ਬੈਠ ਗਏ, ਅੱਜ ਇੱਥੇ ਭਾਗ ਲੱਗਿਆ। ਸੋ ਥਾਨ ਸੁਹਾਵਾ ਰਾਮ ਰਾਜੇ, ਗੁਰੂ ਕਲਗੀ ਧਰ ਮਹਾਰਾਜ ਨੇ ਆਖਿਆ ਭਾਈ ਡੱਲਿਆ ਇੱਥੇ ਤੂੰ ਦੇਖੀ ਕਦੇ,
ਇੱਥੇ ਨਦੀਆਂ ਚੱਲਣਗੀਆਂ, ਇੱਥੇ ਦੇਖੀ ਵੱਡੀ ਵੱਡੀ ਫਸਲ ਹੋਏਗੀ, ਇੱਥੇ ਦੇਖੀ ਅੰਬਾਂ ਦੇ ਬੂਟੇ ਹੋਣਗੇ। ਭਾਈ ਡੱਲਾ ਕਹਿੰਦਾ ਅੱਛਾ ਮਹਾਰਾਜ, ਮੈਨੂੰ ਤਾਂ ਲੱਗਦਾ ਨਹੀਂ, ਪਰ ਮਹਾਰਾਜ ਕਹਿੰਦੇ ਹੋਣਗੇ। ਅੱਜ ਮਾਲਵੇ ਵਿੱਚ ਚਲੇ ਜਾਓ, ਉਹ ਜਿਹਨੂੰ ਜੰਗਲ ਦਾ ਇਲਾਕਾ ਕਹਿੰਦੇ ਸਨ, ਅਤੇ ਅੱਜ ਉਹ ਜੰਗਲ ਕੀ ਸਭ ਨਾਲੋਂ ਜ਼ਿਆਦਾ ਫਸਲ ਮੈਂ ਸਮਝਦਾ ਉੱਥੇ ਦੂਜੇ ਇਲਾਕਿਆਂ ਨਾਲੋਂ ਹੁੰਦੀ ਆ ਕਿਤੇ। ਅਤੇ ਇਸ ਤਰ੍ਹਾਂ ਮਹਾਰਾਜ ਦੀ ਬਾਣੀ ਦਾ ਵਚਨ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਪਾਲਿਆ। ਇਸ ਗੱਲ ਵਿੱਚ ਵੀ ਕੋਈ ਦੋਰਾਵਾਂ ਨਹੀਂ ਕਿ ਗੁਰੂ ਕੇ ਸਿੱਖ ਜਿੱਥੇ ਮਹਾਰਾਜ ਜਾ ਬਹਿੰਦੇ ਆ ਉਹ ਸਾਨੂੰ ਲਾਭੇ ਲੈਂਦੇ। ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਬੈਠ ਗਏ, ਹਾਂਜੀ ਉੱਥੇ ਵੀ ਜਾ ਕੇ ਮੱਖਣ ਸ਼ਾਹ ਵਰਗਿਆਂ ਗੁਰੂ ਕਿਆ ਸਿੱਖਾਂ ਨੇ ਗੁਰੂ ਨੂੰ ਜਾ ਕੇ ਲੱਭ ਲਿਆ ਜੀ, ਲਾਭੇ ਲਿਆ। ਜਾਂ ਹੇਮਕੁੰਡ ਸਾਹਿਬ ਦੀ ਧਰਤੀ, ਪਿਛਲੇ ਜਨਮ ਦੀ ਗੱਲ ਪਿਛਲੇ ਸਮੇਂ ਦੀ ਦਸਮ ਪਾਤਸ਼ਾਹ ਨੇ ਕਹਿ ਦਿੱਤੀ, ਪਰ ਆਪ ਮਹਾਰਾਜ ਹੇਮਕੁੰਡ ਗਏ ਨੀ, ਉਹਨਾਂ ਕਹਿ ਦਿੱਤਾ ਹੇਮਕੁੰਡ ਪਰਬਤ ਹੈ ਜਹਾਂ, ਪਰ ਗੁਰੂ ਕਿਆ ਸਿੱਖਾਂ ਨੇ ਜਾ ਕੇ ਲੱਭ ਲਿਆ। ਮਹਾਰਾਜ ਬਾਣੀ ਖੋਜੀ ਹੈ, ਕਿਉਂਕਿ ਬਾਣੀ ਵਿੱਚ ਮਹਾਰਾਜ ਨੇ ਬਚਨ ਕੀਤੇ ਖੋਜੀ ਉਪਜੈ ਵਾਧੀ ਬਿਨਸੈ। ਖੋਜ ਦੇ ਮਾਰਗ ਦੇ ਉੱਤੇ ਚੱਲਣ ਵਾਲਾ ਗੁਰੂ ਕਾ ਸਿੱਖ ਹਮੇਸ਼ਾ ਤਰੱਕੀ ਕਰਦਾ ਅਧਿਆਤਮ ਮਾਰਗ ਦੇ ਉੱਤੇ। ਅਤੇ ਜਿਸ ਵੇਲੇ ਗੁਰੂ ਮਹਾਰਾਜ ਕਹਿੰਦੇ ਨੇ ਬਾਣੀ ਵਿੱਚ, ਕਹਿੰਦੇ ਗੁਰਸਿੱਖੀ ਸੋ ਥਾਨ ਭਾਲਿਆ, ਗੁਰੂ ਕੇ ਸਿੱਖ ਉਹ ਥਾਂ ਨੂੰ ਲੱਭਦੇ ਫਿਰਦੇ ਆ। ਵਾਹ ਵਾਹ, ਲੈ ਧੂਰ ਮੁੱਖ ਲਾਵਾ, ਉੱਥੇ ਦੀ ਧੂਰ, ਧੂਰ ਦਾ ਅਰਥ ਹੁੰਦਾ ਧੂੜੀ, ਆਮ ਤੌਰ 'ਤੇ ਇਹਨੂੰ ਪੜ੍ਹਦੇ ਲੈ ਧੁਰ ਮੁੱਖ ਲਾਵਾ, ਗਲਤ ਪੜ੍ਹਦੇ ਆ, ਧੁਰ ਨਹੀਂ ਹੈ ਧੂਰ, ਧੂਰ ਦਾ ਅਰਥ ਹੁੰਦਾ ਧੂੜੀ, ਉੱਥੇ ਦੀ ਧੂੜੀ, ਉੱਥੇ ਦੀ ਮਿੱਟੀ ਜਿਹੜੀ ਹੈ, ਉੱਥੇ ਦੀ ਰਾਜ, ਉੱਥੇ ਦਾ ਕਣ ਕਣ, ਉੱਥੇ ਦਾ ਜ਼ਰਾ ਜ਼ਰਾ ਵੀ ਮੁਬਾਰਕ ਹੈ ਗੁਰੂ ਕੇ ਸਿੱਖ ਦੇ ਲਈ। ਗੁਰੂ, ਹਾਂ ਗੁਰੂ ਕੇ ਸਿੱਖ ਉਹ ਧੂੜੀ ਨੂੰ ਮੱਥੇ ਨਾਲ ਲਾਉਂਦੇ ਆ, ਕਿਉਂਕਿ ਗੁਰਬਾਣੀ ਦਾ ਨਾ ਗੁਰਸਿੱਖਾਂ ਕੀ ਹਰ ਧੂੜ ਤੇ ਹਮ ਪਾਪੀ ਭੀ ਗੱਤ ਪਾ, ਉਹ ਤੇ ਗੁਰੂ ਕੇ ਸਿੱਖਾਂ ਦੀ ਧੂੜੀ ਵੀ ਜੀਵਨ ਮੁਕਤ ਕਰ ਦਿੰਦੀ ਹੈ। ਤੇ ਗੁਰੂ ਸਾਹਿਬ ਲੈ ਧੂੜ ਮੁੱਖ ਲਾਵਾ, ਮਹਾਰਾਜ ਅਗਲੀ ਪੰਕਤੀ 'ਚ ਕਹਿੰਦੇ ਗੁਰਸਿੱਖਾਂ ਕੀ ਘਾਲ ਥਾਏ ਪਈ, ਗੁਰੂ ਕੇ ਸਿੱਖਾਂ ਦੀ ਕੀਤੀ ਹੋਈ ਮਿਹਨਤ ਮੁਸ਼ਕਤ ਰੱਬੀ ਦਰਗਾਹ ਵਿੱਚ ਥਾਏ ਪੈਂਦੀ ਹੈ। ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਤੇ ਆਵਾ, ਜਿਹੜੇ ਇਹਦੇ ਨਾਲ ਨਾਲ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਜਪਦੇ ਆ। ਤੇ ਕਹਿੰਦੇ ਜਿਨ ਨਾਨਕ ਸਤਿਗੁਰ ਪੂਜਿਆ ਤਿੰਨ ਹਰ ਪੂਜ ਕਰਾਵਾ, ਜਿਨ੍ਹਾਂ ਨੇ ਗੁਰੂ ਦੀ ਭਾਵਨਾ ਨਾਲ ਸੇਵਾ ਕਰ ਲਈ, ਮਹਾਰਾਜ ਕਹਿੰਦੇ ਉਹਨੇ ਰੱਬ ਦੀ ਉਹ ਪੂਜਾ ਕਰਦੀ, ਗੁਰ ਜੈਸਾ ਨਾ ਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ। ਤੇ ਇਹ ਇਸ ਸ਼ਬਦ ਦਾ ਭਾਵ ਹੈ ਜੀ, ਔਰ ਜੋ ਮੈਂ ਸਮਝਦਾ ਤੁਸੀਂ ਬਿਲਕੁਲ ਸਮੇਂ ਦੇ ਉੱਤੇ, ਔਰ ਇਹ ਬਿਲਕੁਲ ਜਿਵੇਂ ਸੰਗਤ ਜੀ ਆਪਾਂ ਪਿਛਲੇ ਦਿਨਾਂ ਛੋਲੇ ਮਹੱਲਾ ਜਦੋਂ ਸਾਰਾ ਕਿਹਾ, ਇਹ ਧਰਤੀ ਵੀ ਆਪਣੀ ਕੁਝ ਵਾਈਬ੍ਰੇਸ਼ਨ ਦਿੰਦੀ ਹੈ। ਇਹ ਹੁਣ ਇਸ ਵਕਤ ਤੁਹਾਡੀਆਂ ਰਿਮ ਤਾਂ ਤੁਹਾਡੀਆਂ ਸੀਸਾਂ ਹੀ ਆਪਾਂ ਕਹਿ ਸਕਦੇ, ਕਿਉਂਕਿ ਸੰਗਤ ਗੁਰੂ ਰੂਪ ਹੈ ਜੀ। ਬਿਲਕੁਲ, ਗੁਰਸੰਗਤ ਕਿੰਨੀ ਖਾਲਸਾ ਮਨਮੁਖੀ ਦੁਹੇਲਾ। ਸੋ ਇਹ ਜਦੋਂ ਤੁਸੀਂ ਅਸੀਸਾਂ ਦਿੰਦੇ ਹੋ, ਪਿਆਰ ਦਿੰਦੇ ਹੋ, ਉਤਸ਼ਾਹਿਤ ਕਰਦੇ ਹੋ, ਅਤੇ ਸਮਾਂ ਮਿਲਦਾ ਅਸੀਂ ਅਸਥਾਨਾਂ 'ਤੇ ਜਾ ਕੇ ਬੈਠਣ ਦਾ। ਸੋ ਇਸ ਧਰਤੀ 'ਤੇ ਬੈਠੇ ਹਾਂ ਅਤੇ ਮਨ ਦੇ ਵਿੱਚ ਇਹ ਪੰਕਤੀ ਆ ਗਈ ਕਿ ਇੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਜਿੱਥੇ ਆਪ ਜੀ ਸੈਰ ਕਰਦੇ ਪਏ ਨੇ ਜਾਂ ਟਹਿਲਦੇ ਪਏ ਨੇ ਸੋਹਣੇ ਬਗੀਚੇ ਦੇ, ਅਤੇ ਉੱਥੇ ਛੋਟੀ ਉਮਰ ਦੇ ਮਹਿਸੂਸ ਕਰੀਏ ਨਾ ਥੋੜ੍ਹਾ ਜਿਹਾ। ਮੈਨੂੰ ਪਤਾ ਬੜੇ ਬੜੇ ਬੜੀਆਂ ਪਿਆਰ ਵਾਲੀਆਂ ਰੂਹਾਂ ਜਿਹੜੀਆਂ ਸਾਡੇ ਇਸ ਪ੍ਰੋਗਰਾਮ ਨੂੰ ਦੇਖਦੀਆਂ ਨੇ, ਸ਼ੁਕਰ ਹੈ ਅਤੇ ਸਾਨੂੰ ਵਰਤਾਵੇ ਲਾਇਆ ਖਜ਼ਾਨਾ ਤਾਂ ਗੁਰੂ ਸਾਹਿਬ ਦਾ, ਇਹ ਕੋਈ ਕਰਮ ਹੈ, ਉਹਦੀ ਨਦਰ ਕਰਮ ਦੀ ਗੱਲ ਹੈ। ਅਤੇ ਇਹ ਆਪਾਂ ਮਹਿਸੂਸ ਕਰ ਸਕਦੇ ਹਾਂ ਕਿ ਛੋਟੇ ਜਿਹੇ ਬਾਲ ਹਰਰਾਏ ਸਾਹਿਬ ਮਗਰ ਮਗਰ ਆ ਰਹੇ ਨੇ। ਹਾਂ ਬਿਲਕੁਲ, ਉਹ ਸਮੇਂ ਨੂੰ ਮਹਿਸੂਸ ਕਰੀਏ। ਅਤੇ ਉਹ ਫੁੱਲ ਦਾ ਇੱਕ ਇਤਿਹਾਸ ਬਣਨਾ ਸੀ, ਬਿਲਕੁਲ ਅੱਜ ਵੇਖੋ, ਦੇਖੋ ਵੀ ਮਹਾਰਾਜ ਜੀ ਨੇ ਜਦੋਂ ਉਹ ਫੁੱਲ ਜੀ ਆਪਾਂ ਪਿੱਛੇ ਸੁਣੇ ਰਹੇ ਸੀ ਜੀ, ਉਹ ਫੁੱਲ ਟੁੱਟਿਆ ਹੋਇਆ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਆ ਅਤੇ ਉਹ ਫੁੱਲ ਨੂੰ ਵੇਖਿਆ ਪ੍ਰਾਣੀ ਨਾਲ, ਅਤੇ ਇਹ ਤੋਂ ਇੰਨਾ ਇਹ ਵੀ ਗੱਲ ਨੂੰ ਪਤਾ ਲੱਗਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਕਿੰਨਾ ਜਾਗਰੂਕ ਬਣਾਉਂਦੇ ਜੀ, ਕਿੰਨੀ ਜਾਗਰੂਕਤਾ ਵੀ ਤੇਰੇ ਹੱਥੋਂ ਗੁਰੂ ਕਿਆ ਸਿੱਖਾ, ਕਿਸੇ ਦਾ ਬੰਦੇ ਦਾ ਦਿਲ ਤਾਂ ਕੀ ਦਿਖਾਉਣਾ, ਉਹ ਤਾਂ ਬਾਣੀ ਵਿੱਚ ਆਉਂਦਾ ਹੀ ਹੈ ਨਾ, ਸਭ ਨਾ ਮਨ ਮਾਨਕ ਠਾਹਣ ਮੂਲ ਮਚਾਂਗ ਵਾਜੀ ਤਾਂ ਪ੍ਰਿਆ ਦੀ ਸਿੱਖ ਤੋਹਿਆ ਉਹ ਨਾ ਠਾਹੀ ਕਹੀਦਾ, ਬਾਬਾ ਫਰੀਦ ਜੀ ਦਾ ਸ਼ਬਦ ਆਉਂਦਾ, ਸਲੋਕ ਆਉਂਦਾ। ਪਰ ਗੁਰੂ ਮਹਾਰਾਜ ਜੀ ਨੇ ਇੱਥੇ ਜਿਹੜਾ ਮੈਸੇਜ ਦਿੱਤਾ ਇਹ ਸਾਖੀ ਦੇ ਵਿੱਚ ਜੋ ਪਿੱਛੇ ਸਿੱਖਿਆ ਉਹ ਬੜੀ ਮਹੱਤਵਪੂਰਨ ਹੈ ਜੀ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਕਹਿਣ ਲੱਗੇ ਜੀ ਮੈਂ ਇੱਥੇ ਜਦੋਂ ਗਿਆ ਸਾਂ ਇੱਕ ਫੁੱਲ ਬੜਾ ਸੋਹਣਾ ਸੀ, ਜਾਗਰੂਕਤਾ ਜੀ ਚੇਤਨਤਾ, ਤੇ ਸੇਵਾਦਾਰ ਆ ਰਹੇ ਸਨ ਖੜਾਵੇ ਮਹਾਰਾਜ ਜੀ ਦੇ, ਸਾਹਿਬਜ਼ਾਦਿਆਂ ਜੀ ਨੂੰ ਖੜਾਉਂਦੇ ਸਨ, ਪਿੱਛੇ ਪਿੱਛੇ ਆਏ ਮਹਾਰਾਜ ਜੀ, ਸਤਿਗੁਰੂ ਜੀ ਸਾਹਿਬਜ਼ਾਦੇ ਦੌੜੇ ਆਏ, ਨੱਠੇ ਆਏ, ਭੱਜੇ ਆਏ, ਤੇ ਆਉਂਦੇ ਆਉਂਦੇ ਉਹਨਾਂ ਦਾ ਧਿਆਨ ਤੁਹਾਡੇ ਵੱਲ ਸੀ, ਚਰਨਾਂ ਵੱਲ ਸੀ, ਤੇ ਇਸ ਕਰਕੇ ਉਹਨਾਂ ਦਾ ਇੱਧਰ ਧਿਆਨ ਨਹੀਂ ਸੀ, ਉਹਨਾਂ ਦੇ ਚੋਲੇ ਨਾਲ ਲੱਗ ਕੇ ਫੁੱਲ ਟੁੱਟ ਗਿਆ। ਸਤਿਗੁਰੂ ਜੀ ਨੇ ਫਿਰ ਬੜਾ ਸੋਹਣਾ ਉੱਥੇ ਜੋ ਸੁਝਾਅ ਦਿੱਤਾ, ਉਹ ਆਪਾਂ ਨੇ ਤਾਂ ਸਮਝਣਾ ਹੀ ਹੈ, ਗੁਰੂ ਹਰਗੋਬਿੰਦ ਸਾਹਿਬ ਦਾ ਉਹ ਕਿਹਾ ਹੋਇਆ ਸ਼ਬਦ ਗੁਰੂ ਹਰ ਰਾਏ ਸਾਹਿਬ ਸਾਰੀ ਜ਼ਿੰਦਗੀ ਨਿਭਾਉਂਦੇ ਰਹੇ। ਗੁਰੂ ਜੀ ਨੇ ਜੋ ਉਸ ਵਕਤ ਵਚਨ ਆਖਿਆ, ਕਹਿਣ ਲੱਗੇ ਕਹਿੰਦੇ ਬੇਟਾ ਹਰ ਰਾਏ ਜੋ ਵਚਨ ਆਖੇ, ਜੇ ਚੋਲੇ ਵੱਡੇ ਪਾਈਏ ਤੇ ਉਹਨਾਂ ਨੂੰ ਸਾਂਭਣਾ ਵੀ ਸਿੱਖਣਾ ਚਾਹੀਦਾ। ਹੁਣ ਇਹਨਾਂ ਦੇ ਵਿੱਚ ਮੈਂ ਸਮਝਦਾ ਵੀ ਪੂਰੀ ਦੀ ਪੂਰੀ ਫਿਲਾਸਫੀ ਔਰ ਫਲਸਫਾ ਧਰਮ ਦਾ ਛੁਪਿਆ ਹੋਇਆ ਇਸ ਰਮਜ਼ ਦੇ ਅੰਦਰ, ਇੱਕ ਬਹੁਤ ਡੂੰਘਾ ਰਹੱਸ ਹੈ ਇਹਦੇ ਅੰਦਰ। ਸਾਨੂੰ ਵੀ ਅਸੀਂ ਭਾਵੇਂ ਕੋਈ ਪੈਂਟ ਕੋਟ ਪਾਉਂਦਾ, ਭਾਵੇਂ ਕੋਈ ਲੰਬਾ ਚੋਲਾ ਪਾ ਲੈਂਦਾ, ਤੇ ਭਾਵੇਂ ਕੋਈ ਦਾੜਾ ਬੰਨ ਲੈਂਦਾ ਜਾਂ ਪ੍ਰਕਾਸ਼ ਕਰ ਲੈਂਦਾ ਦਸਤਾਰ, ਕੋਈ ਗੋਲ ਬੰਨਦਾ, ਕੋਈ ਕਿਵੇਂ, ਇਹ ਸਾਰੇ ਆਪਣੇ ਲਿਬਾਸ ਨੇ, ਵੱਖੋ ਵੱਖਰੇ ਨੇ, ਭਾਵੇਂ ਕੋਈ ਜੋਬ ਕਰਦਾ ਕੁਝ ਵੀ ਕਰਦਾ। ਤੇ ਹੁਣ ਅਸੀਂ ਗੁਰੂ ਸਾਹਿਬ ਦਾ ਲਿਬਾਸ ਪਾਇਆ, ਅਸੀਂ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਨੇ। ਮਹਾਰਾਜ ਦਾ ਇਹ ਕਹਿਣ ਦਾ ਭਾਵ ਇਹ ਨਹੀਂ ਸੀ ਵੀ ਫੁੱਲ ਤੋੜ ਦਿੱਤਾ ਤੁਸੀਂ ਚੋਲਾ, ਇਹ ਨਹੀਂ ਸੀ ਇਕੱਲਾ, ਇੱਥੇ ਤੱਕ ਨਹੀਂ ਸੀ, ਕਿਉਂਕਿ ਗੁਰਬਾਣੀ ਦਾ ਵਚਨ ਹੈ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ, ਜੋ ਗੁਰੂ ਸਾਹਿਬ ਬਚਨ ਕਹਿੰਦੇ ਨੇ ਉਹ ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰਸਿੱਖੋ ਹਰ ਕਰਤਾ ਆਪ ਮੂੰਹ ਕਢਾਏ। ਸਤਿਗੁਰੂ ਜੀ ਦੇ ਕਹੇ ਹੋਏ ਜਿਹੜੇ ਬਚਨ ਨੇ ਜਾਂ ਸ਼ਬਦ ਨੇ ਉਹ ਤੇ ਸੱਤ ਨੇ, ਜਾਂ ਇੱਥੇ ਤੱਕ ਵੀ ਕਹਿ ਸਕਦੇ ਹਾਂ ਕਿ ਮਹਾਰਾਜ ਜੀ ਦੇ ਬਚਨ ਇੱਕ ਸਾਧ ਬਚਨ ਅਟਲਾਦਾ ਅਟਲ ਬਚਨ ਨੇ। ਮਹਾਰਾਜ ਨੇ ਜੋ ਬਚਨ ਕੀਤੇ ਕਹਿਣ ਲੱਗੇ ਲਾਲ ਜੀ, ਜੇਕਰ ਵੱਡੇ ਚੋਲੇ ਪਾਉਣੇ ਹਨ, ਵੱਡੀਆਂ ਪੁਸ਼ਾਕਾਂ ਪਹਿਨਣੀਆਂ ਹਨ, ਜਿੱਡੇ ਵੱਡੇ ਪੁਸ਼ਾਕੇ ਜਿਸ ਤਰ੍ਹਾਂ ਦਾ ਚੋਲਾ ਹੋਵੇ ਉਸ ਤਰ੍ਹਾਂ ਦੀ ਜ਼ਿੰਮੇਵਾਰੀ ਵੀ ਨਾਲ ਸਮਝਣੀ ਚਾਹੀਦੀ ਹੈ। ਇਤਿਹਾਸ ਕਹਿੰਦਾ ਦਮਨ ਸੰਕੋਚ ਕੇ ਚਲ, ਦਮਨ ਸੰਕੋਚ ਲਾਲ ਜੀ। ਇਸ ਦੇ ਪਿੱਛੇ ਵੀ ਆਪਾਂ ਜਦੋਂ ਵੇਖਦੇ ਹਾਂ ਤੇ ਬਹੁਤ ਵੱਡਾ ਰਹੱਸ ਇਹਨਾਂ ਬਚਨਾਂ ਵਿੱਚ ਕਿ ਦਮਨ ਨੂੰ ਆਪਣੇ ਸੰਕੋਚ ਕੇ ਚੱਲ, ਕਿਉਂਕਿ ਦਮਨ ਪ੍ਰਭ ਸੱਜਣ ਦਾ ਬਣ ਲੱਗਿਆ, ਪਰਮੇਸ਼ਰ ਵਾਹਿਗੁਰੂ ਦਾ ਵੀ ਇੱਕ ਦਮਨ ਹੈ ਇੱਕ ਪੱਲਾ ਹੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੀ ਪੱਲੇ ਦਮਨੇ ਸਨ ਜਿਹਨਾਂ ਨੂੰ ਪਕੜ ਕੇ ਤੇ 52 ਰਾਜੇ 22 ਧਾਰਾਂ ਵਾਲੇ ਸਾਰੇ ਦੇ ਸਾਰੇ ਬਾਹਰ ਨਿਕਲ ਆਏ ਸਨ। ਤੇ ਮਹਾਰਾਜ ਕਹਿੰਦੇ ਦਮਨ ਇਹਨੂੰ ਸਾਂਭ ਕੇ ਚੱਲੋ। ਇਤਿਹਾਸ ਇਹ ਗੱਲ ਕਹਿੰਦਾ, ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਹੈ, ਸਮਕਾਲੀ ਇਤਿਹਾਸਕਾਰਾਂ ਨੇ ਇਹ ਬਚਨ ਲਿਖੇ ਹੈ। ਉਹ ਕਹਿੰਦੇ ਆ ਕਿ ਗੁਰੂ ਹਰ ਰਾਏ ਸਾਹਿਬ ਮਹਾਰਾਜ ਜਦੋਂ ਵੀ ਵੱਡਾ ਚੋਲਾ ਪਹਿਨਦੇ ਸਨ, ਜਦੋਂ ਭਾਵੇਂ ਕਿ ਮਹਾਰਾਜ ਜੀ 2200 ਘੋੜ ਸਵਾਰ ਆਪਣੇ ਨਾਲ ਰੱਖਦੇ ਸਨ, ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ, ਤੇ ਮਹਾਰਾਜ ਜੀ ਆਪਣੇ ਦਮਨ ਨੂੰ ਏਦਾਂ ਚੁੱਕ ਲਿਆ ਕਰਦੇ ਸਨ ਬਾਹਰੀ ਤੌਰ ਤੇ ਵੀ, ਕਿਸਤਾ ਕਿਤਨਾ ਅਮਲ ਹੋਇਆ ਉਹਦਾ, ਔਰ ਅੰਤਰੀਬ ਤੌਰ ਤੇ ਜੋ ਉਹਦਾ ਅਮਲ ਹੋਇਆ ਉਹ ਤੇ ਗੁਰੂ ਮਹਾਰਾਜ ਜੀ ਖੁਦ ਆਪ ਜਾਣਦੇ ਸਨ, ਗੁਰੂ ਹਰਿਰਾਏ ਸਾਹਿਬ ਮਹਾਰਾਜ ਜਾਣਦੇ ਆ। ਪਰ ਬਾਹਰੀ ਤੌਰ ਤੇ ਵੀ ਗੁਰੂ ਸਾਹਿਬ ਨੇ ਗੁਰਸਿੱਖਾਂ ਨੂੰ ਆਖਿਆ ਵੀ ਗੁਰੂ ਸਾਹਿਬ ਦਾ ਇੱਕ ਇੱਕ ਬਚਨ ਬਹੁਤ ਗਹਿਰਾ ਔਰ ਸਦੀ ਵੀ ਪਾਲਣ ਯੋਗ ਹੈ, ਇਹ ਨਹੀਂ ਕਿ ਉਹ ਇੱਕ ਸਮੇਂ ਦੇ ਲਈ ਸੀ ਜਾਂ ਕੁਝ ਸਮੇਂ ਦੇ ਲਈ। ਬਿਲਕੁਲ ਇਸੇ ਬਾਗ ਵਿੱਚ ਉਹ ਘਟਨਾ ਘਟੀ। ਦੂਸਰੀ ਇਸ ਬਾਗ ਦੇ ਨਾਲ ਇੱਕ ਹੋਰ ਬਹੁਤ ਇਤਿਹਾਸਕ ਘਟਨਾ ਸੰਬੰਧ ਰੱਖਦੀ ਹੈ ਕਿ ਜਿਸ ਵੇਲੇ ਇੱਥੇ ਤੁਸੀਂ ਵੇਖੋਗੇ ਨਾ ਹਰੜਾਂ ਦੇ ਰੁੱਖ ਹੁਣ ਵੀ ਲੱਗੇ ਪਏ ਆ, ਬਹੁਤ ਤਰ੍ਹਾਂ ਦੇ ਫੁੱਲ ਹੈ, ਕਈ ਤਰ੍ਹਾਂ ਦੇ ਬੂਟੇ ਲੱਗੇ, ਦਵਾਈਆਂ ਦੀ ਜੜੀ ਬੂਟੀਆਂ ਹੁਣ ਵੀ ਹੈ, ਲਾਚੀਆਂ ਬਹੁਤ ਲਾਚੀਆਂ ਲੌਂਗ। ਉਸ ਵੇਲੇ ਨਾ ਜਿਹੜਾ ਬਾਦਸ਼ਾਹ ਸੀ ਸ਼ਾਹਜਹਾਂ, ਉਹਦੀ ਫਿਰ ਉਸ ਤੋਂ ਬਾਅਦ ਗੁਰੂ ਘਰ ਨਾਲ ਥੋੜ੍ਹੀ ਥੋੜ੍ਹੀ ਨੇੜਤਾ ਵੱਧਦੀ ਗਈ। ਪਹਿਲਾਂ 4 ਜੰਗਾਂ ਹੋਈਆਂ, ਚਲੋ ਉਹ ਇਤਿਹਾਸਕ ਵੱਖਰਾ ਸਮਾਂ ਲੈਂਦਾ ਉਸ ਚੀਜ਼ ਨੂੰ। ਤੇ ਗੁਰੂ ਮਹਾਰਾਜ ਉਹਦਾ ਇੱਕ ਪੁੱਤਰ ਸੀ ਦਾਰਾ ਸ਼ਿਕੋ, ਤੇ ਉਹਦੇ ਪੁੱਤਰ ਨੂੰ ਉਹਦਾ ਇਹ ਦੂਸਰਾ ਪੁੱਤਰ ਸੀ ਔਰੰਗਜ਼ੇਬ। ਔਰੰਗਜ਼ੇਬ ਸੀ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਬੜਾ ਕੁਟਨੀਤੀ ਦਾ ਬੰਦਾ ਸੀ, ਬੰਦਾ ਵੀ ਕਿਸ ਤਰ੍ਹਾਂ ਦਾ ਕਹਿ ਲਈਏ ਕਿ ਬੜਾ ਖਤਰਨਾਕ ਸੀਗਾ, ਲਾਲਚੀ ਸੀ ਉਹ ਬੰਦਾ, ਭੁੱਖਾ ਸੀ ਰਾਜ ਪਾਕਦਾ ਪਹਿਲੇ ਦਿਨ ਹੀ। ਦਸਮ ਪਾਤਸ਼ਾਹ ਨੇ ਆਪਣੇ ਜ਼ਫਰਨਾਮੇ ਵਿੱਚ ਉਹਦੀ ਬੜਾ ਖੰਡਨ ਕੀਤਾ, ਮਹਾਰਾਜ ਕਹਿੰਦੇ
ਤੇਰੀ ਆਪਸ ਵੀ ਤੁਸੀਂ ਵੀ ਫੜਨੀ ਪਖੰਡ ਹੈ ਮੇਰਾ, ਜਿਹੜਾ ਤੂੰ ਆਪਣੇ ਆਪ ਨੂੰ ਬਹੁਤ ਵੱਡਾ ਕਹਾਉਣਾ ਹੈ ਨਾ, ਤੂੰ ਕੱਖ ਵੀ ਨਹੀਂ ਮਹਾਰਾਜ ਨੇ ਆਖਿਆ ਤੇਰੇ ਵਰਗਾ। ਸਤਿਗੁਰੂ ਜੀ ਕਹਿੰਦੇ ਮੈਂ ਬੇਈਮਾਨ ਨੇ ਨਹੀਂ ਦੇਖਿਆ। ਸਤਿਗੁਰੂ ਕਲਗੀਧਰ ਮਹਾਰਾਜ ਨੇ ਫਤਿਹਨਾਮਾ ਚਿੱਠੀ ਜਿਹੜੀ ਜਫਰਨਾਮੇ ਤੋਂ ਪਹਿਲਾਂ ਲਿਖੀ ਸੀ ਨਾ, ਉਹਦੇ ਵਿੱਚ ਮਹਾਰਾਜ ਕਹਿੰਦੇ ਮੈਂ ਤਾਂ ਤੈਨੂੰ ਬੰਦਾ ਹੀ ਨਹੀਂ ਸਮਝਦਾ। ਵਾਹਿਗੁਰੂ। ਹਾਂ, ਸਤਿਗੁਰੂ ਜੀ ਕਹਿੰਦੇ ਮੈਂ ਤੇ ਉਸੇ ਬੰਦੇ ਨੂੰ ਬੰਦਾ ਸਮਝਦਾ ਜਿਹੜੇ ਬੰਦਾ ਅੰਦਰੋਂ ਵੀ ਉਹੀ ਹੋਵੇ ਤੇ ਬਾਹਰੋਂ ਵੀ ਉਹੀ ਹੋਵੇ, ਜੋ ਜਵਾਨੋਂ ਕਹੇ ਦਿਲ ਵੀ ਉਹੀ ਹੋਵੇ, ਤੇ ਜਿਹੜਾ ਦਿਲੋਂ ਕੁਝ ਹੋਰ ਹੋਵੇ ਤੇ ਮੂੰਹ ਕੁਝ ਹੋਰ ਹੋਵੇ ਉਹ ਬੰਦਾ ਨਹੀਂ। ਉਹਨਾਂ ਦੇ ਬਚਨ ਨੇ ਹਮੂ ਮਰਦ ਵਾਇਦ, ਹਮੂ ਸੁਖਨਵਰ, ਨਾ ਸ਼ਿਕਨੇ ਦਿਗਰ ਦਰ ਦਿਹਾਨੇ ਦਿਗਰ। ਮਹਾਰਾਜ ਕਹਿੰਦੇ ਉਹੀ ਅਸਲ ਬੰਦਾ, ਹਮੂ ਦਾ ਅਰਥ ਹੈ ਉਹੀ, ਉਹ ਹਮੂ ਮਰਦ ਵਾਇਦ ਹਮੂ ਸੁਖਨਵਰ। ਮਹਾਰਾਜ ਕਹਿੰਦੇ ਉਹੀ ਅਸਲ ਬੰਦਾ ਹੈ, ਉਹੀ ਅਸਲ ਮਨੁੱਖ ਹੈ, ਮਰਦ ਹੈ, ਜਿਹੜਾ ਬੰਦਾ ਸੁਖਨ ਕਹਿ ਦਿੰਦਾ ਇਕਰਾਰ ਨੂੰ, ਕੀਤੇ ਹੋਏ ਬੋਲਾਂ ਨੂੰ ਪਕਾਵੇ। ਨਾ ਸ਼ਿਕਨੇ ਦਿਗਰ ਡਰ ਦਿਹਾਨੇ ਦਿਗਰ, ਜਿਹੜੇ ਉਹ ਬੰਦਾ ਨੀ ਜਿਹਦੇ ਦਿਲ ਵਿੱਚ ਕੁਝ ਹੋਰ ਹੋਵੇ ਔਰ ਜਵਾਨ ਤੇ ਕੁਝ ਹੋਰ। ਬਾਬੇ ਫਰੀਦ ਜੀ ਨੇ ਕਹਿ ਦਿੱਤਾ ਜਿਨ ਮਨ ਹੋਰ ਮੁੱਖ ਹੋਰ ਤੇ ਕਾਂਢੇ ਕੱਚੇ। ਤੇ ਉਹ ਐਸਾ ਸੀ ਬੰਦਾ, ਉਹ ਔਰੰਗਜ਼ੇਬ ਨੇ ਆਪਣੇ ਭਰਾ ਨੂੰ ਖਾਣੇ ਦੇ ਵਿੱਚ ਕਿਤੇ ਮੁੱਛ ਦਾ ਵਾਲ ਇਤਿਹਾਸ ਵਿੱਚ ਮਿਲਦਾ, ਸ਼ੇਰ ਦੀ ਮੁੱਛ ਦਾ ਵਾਲ। ਮੈਂ ਵੈਦਿਕ ਗ੍ਰੰਥਾਂ ਬਾਰੇ ਬਹੁਤਾ ਨਹੀਂ ਜਾਣਦਾ ਵੀ ਉਹਦਾ ਕੀ ਨੁਕਸਾਨ ਹੋ ਸਕਦਾ ਹੋਏਗਾ। ਇਹਦਾ ਜੋ ਗਿਆਨ ਥੋੜ੍ਹਾ ਜਿਹਾ ਮਿਲਦਾ ਹੈ ਕਿ ਇਹ ਸ਼ੇਰ ਦੀ ਮੁੱਛ ਦਾ ਵਾਲ ਇਹ ਐਸੀ ਚੀਜ਼ ਹੈ ਵੀ ਇਹਨੇ ਅੰਦਰ ਜਾ ਕੇ ਗਲਣਾ ਨਹੀਂ ਹੈ ਜੀ, ਤਿੱਖਾ ਹੁੰਦਾ ਜੀ ਜੀ, ਠੀਕ ਹੈ, ਉਹਨੇ ਖਤਮ ਨਹੀਂ ਹੋਣਾ। ਬਾਕੀ ਚੀਜ਼ਾਂ ਤਾਂ ਕਈ ਅੰਦਰ ਜਾ ਕੇ ਸਾਡੇ ਖਤਮ ਹੋ ਜਾਂਦੇ, ਪਰ ਉਹ ਵਾਲ ਜਿਹੜਾ ਸੀ ਉਹ ਤਿੱਖਾ ਹੁੰਦਾ ਤੇ ਉਹ ਖਤਮ ਨਹੀਂ ਹੁੰਦਾ ਤੇ ਅੰਦਰ ਜਾ ਕੇ ਫਿਰ ਚੁਭਣਾ ਸ਼ੁਰੂ ਹੋ ਗਿਆ ਜੀ, ਨਾੜੀਆਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਉਸ ਚੀਜ਼। ਹਾਂ, ਜਿਹੜੀ ਉਹਦੇ ਕਰਕੇ ਮਤਲਬ ਉਹ ਜ਼ਿਆਦਾ ਬਿਮਾਰ ਰਹਿਣ ਲੱਗ ਪਿਆ ਉਹ, ਕਿਉਂਕਿ ਉਹ ਲਗਾਤਾਰ ਮੰਨ ਲਓ ਕੋਈ ਆਪਾਂ ਸੋਚ ਲਈਏ ਕਿ ਕੋਈ ਸੂਈ ਸਾਡੇ ਅੰਦਰ ਜਾ ਕੇ ਅਟਕ ਜੇ, ਠੀਕ ਹੈ ਜੀ, ਸੋ ਉਹ ਇਸ ਢੰਗ ਦੀ ਚੀਜ਼ ਬਣ ਗਈ ਸੀ ਜੀ। ਤੇ ਉਹ ਜਿਹੜਾ ਉਹਨੂੰ ਮੁੱਛ ਦਾ ਵਾਲ ਖਵਾ ਕਿਸੇ ਢੰਗ ਦੇ ਨਾਲ ਖਵਾ ਦਿੱਤਾ ਗਿਆ, ਅੰਦਰ ਲੰਘਾ ਦਿੱਤਾ ਗਿਆ, ਉਦੋਂ ਬਾਅਦ ਜਿਹੜਾ ਉਹਦਾ ਬਹੁਤ ਬਿਮਾਰ ਰਹਿਣ ਲੱਗ ਪਿਆ ਜਿਹੜਾ ਇਹਦਾ ਪੁੱਤਰ ਸੀ। ਉਦੋਂ ਬਾਅਦ ਕਾਫੀ ਬਿਮਾਰ ਹੋਣ ਤੋਂ ਬਾਅਦ ਪਿਆਰ ਬਹੁਤ ਕਰਦਾ ਸੀ ਸ਼ਾਹਜਹਾਂ ਦੇ ਨਾਲ, ਆਪਣੇ ਪੁੱਤਰ ਦੇ ਨਾਲ ਹੁੰਦਾ ਹੀ ਆ, ਮਾਂ ਪਿਓ ਨੂੰ ਜ਼ਿਆਦਾ ਸ਼ਕੋ ਦੇ ਨਾਲ ਬਹੁਤ ਪਿਆਰ ਸੀ ਉਹਦਾ। ਫਿਰ ਉਹਦੇ ਖਾਸ ਵੈਦਾਂ ਨੇ ਦੱਸਿਆ ਇੱਕ ਵਜ਼ਨ ਦਾ ਢੰਗ ਹੁੰਦਾ, ਕੋਈ ਵਜ਼ਨ ਨਹੀਂ, ਵੀ ਕੁਛ ਖਾਸ ਕਿਸਮ ਦੀ ਲੌਂਗ ਔਰ ਹਰੜ ਜੇ ਉਹ ਮਿਲ ਜਾਏ ਇੰਨੇ ਮਾਸੇ, ਇੰਨੇ ਮਾਸਿਆਂ ਦੀ ਕੁਝ ਮਤਲਬ ਵਜ਼ਨ ਵੀ ਦੱਸਿਆ ਇੰਨੇ ਕੁ ਮਾਸਿਆਂ ਦਾ, ਤੇ ਇਹ ਠੀਕ ਹੋ ਸਕਦਾ, ਨਹੀਂ ਨਹੀਂ ਹੋਏਗਾ। ਫਿਰ ਉਹਨੇ ਪੂਰੀ ਖਬਰ ਪਹੁੰਚਾਈ, ਇਸ ਵਿੱਚ ਵੀ ਮਾਣ ਕਰਨ ਵਾਲੀ ਗੱਲ ਹੈ ਖਾਲਸਾ ਜੀ ਸੰਗਤ ਜੀ, ਵੀ ਜੋ ਦੁਨੀਆਂ ਵਿੱਚ ਕਿਤੇ ਨਹੀਂ ਸੀ ਮਿਲਦੀ ਮੈਡੀਕਲ ਸਹੂਲਤ, ਉਹ ਗੁਰੂ ਘਰ ਵਿੱਚ ਉਪਲਬਧ ਸੀ। ਅੱਜ ਅਸੀਂ ਭਾਵੇਂ ਹੋਰ ਬਹੁਤ ਪੱਖਾਂ ਵਿੱਚ ਅੱਗੇ ਹਾਂ, ਪਰ ਇਹ ਪੱਖ ਵਿੱਚ ਵੀ ਸਾਨੂੰ ਅੱਜ ਵੀ ਮਾਣ ਹੈ ਇਸ ਗੱਲ ਦਾ ਕਿ ਗੁਰੂ ਘਰ ਦੇ ਅੰਦਰ ਜਾਂ ਜਿਤਨੀਆਂ ਵੀ ਸੰਸਥਾਵਾਂ ਨੇ ਜਾਂ ਸਿੱਖ ਨੇ ਜਿਤਨੇ ਵੀ, ਉਹ ਆਪ ਤੇ ਜਿੱਥੇ ਇੱਕ ਦੂਜੇ ਦਾ ਭਰਾ ਭਾਈਚਾਰੇ ਦੇ ਵਿੱਚ ਇੱਕ ਦੂਸਰੇ ਦੀ ਸਹਾਇਤਾ ਕਰਦੇ ਹੀ ਹੈ, ਅਤੇ ਉੱਥੇ ਕੋਈ ਬਾਹਰੋਂ ਵੀ ਕੋਈ ਢਿੱਲਾ ਮੱਠਾ ਬਿਮਾਰ ਮਿਲ ਜਾਵੇ ਉਹਦੀ ਸਹਾਇਤਾ ਵੀ ਆਪਣੇ ਸਿੱਖ ਸਮਾਜ ਵਿੱਚ ਕੀਤੀ ਜਾਂਦੀ ਹੈ, ਇਹਦੇ ਵਿੱਚ ਵੀ ਆਪਾਂ ਮੋਹਰੀ ਹਾਂ। ਉਸ ਵੇਲੇ ਫਿਰ ਵੈਦਾਂ ਨੇ ਦੱਸੀ ਕਿ ਇਸ ਤਰ੍ਹਾਂ ਦੀ ਜਿਹੜੀ ਹਾਰੜ ਹੈ ਔਰ ਇਸ ਤਰ੍ਹਾਂ ਦੇ ਕੁਛ ਲੌਂਗ ਨੇ ਕੁਝ ਮਾਸਿਆਂ ਦੇ ਉਹ ਮਿਲਣ, ਅਤੇ ਫਿਰ ਉਹ ਪਤਾ ਕੀਤਾ ਗਿਆ ਪੂਰੇ, ਕਿਉਂਕਿ ਰਾਜਾ ਸੀ ਕਿਤੋਂ ਨਾ ਮਿਲਿਆ ਉਹਨੂੰ ਪਤਾ ਲੱਗਾ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਜਿਹੜਾ ਉਹਨਾਂ ਦਾ ਦਵਾਖਾਨਾ ਹੈ ਬਾਗ ਹੈ ਉੱਥੇ ਮਿਲ ਸਕੇਗੀ। ਅਤੇ ਫਿਰ ਇੱਥੇ ਆਇਆ, ਪਰ ਰਾਜੇ ਨੇ ਬੰਦੇ ਭੇਜੇ, ਆਪ ਵੀ ਆਇਆ ਆਪਣੇ ਪੁੱਤਰ ਨੂੰ ਵੀ ਲੈ ਕੇ ਆਇਆ। ਫਿਰ ਪਰ ਇੱਥੋਂ ਵੀ ਇੱਕ ਮਿਸਾਲ ਮਿਲਦੀ ਹੈ ਕਿ ਭਾਵੇਂ ਮਹਾਰਾਜ ਜੀ ਦਾ ਉਹ ਦੁਸ਼ਮਣ ਰਿਹਾ, ਲੜਾਈ ਕਰਦਾ ਰਿਹਾ, ਪਰ ਜਦੋਂ ਨੀਵਾਂ ਹੋ ਕੇ ਆ ਗਿਆ ਮਹਾਰਾਜ ਦੇ ਦਰ ਉੱਤੇ ਤੇ ਮਹਾਰਾਜ ਨੇ ਉਹਨੂੰ ਗੱਲ ਨਾਲ ਵੀ ਲਾ ਲਿਆ, ਸੁਚੇਤ ਰਹੇ ਆ, ਇਹ ਗੱਲ ਨਹੀਂ ਕਿ ਸਾਰਾ ਭੇਦ ਦੇ ਦਿੱਤਾ ਉਹਨੂੰ, ਪਰ ਜਦੋਂ ਮਾਨਵਤਾ ਦੀ ਗੱਲ ਆ ਗਈ, ਭਲੇ ਦੀ ਗੱਲ ਆ ਗਈ, ਤਦੇ ਪਤਾ ਲੱਗਦਾ ਕਿ ਉਹੀ ਜੋਤ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਛੇਵੇਂ ਜਾਮੇ ਚ ਆਵਾਂਗੇ, ਮੁੱਢ ਨਿਸ਼ਾਨ ਬਿਲਕੁਲ, ਹਾਂਜੀ, ਤੇ ਉਹੀ ਜੋਤ ਦਸਵੇਂ ਪਾਤਸ਼ਾਹ। ਜੇ ਇੱਕ ਸਾਈਡ ਉੱਤੇ ਛੇਵੇਂ ਪਾਤਸ਼ਾਹ ਭਲਾ ਕਰ ਰਿਹਾ, ਉੱਧਰੋਂ ਦੂਜਾ ਪੱਖ ਹੈ ਭਾਈ ਕਨਈਆ ਜੀ, ਪੱਟੀਆਂ ਕਰੀ ਜਾਂਦੇ, ਮੱਲਮ ਲਾਈ ਜਾਂਦੇ, ਜਲ ਛਕਾ ਰਹੇ ਆ, ਤੇ ਕਲਗੀਧਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਹੁਤ ਚੰਗੀ ਗੱਲ, ਆ ਪੱਟੀਆਂ ਵੀ ਲੈ ਜਾਓ, ਦਵਾਈ ਵੀ ਲਾਇਆ ਕਰੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉੱਥੇ ਫਿਰ ਨਿਰਵੈਰ ਜੋ ਬਚਨ ਨੇ ਨਾ ਮਹਾਰਾਜ ਦੀ ਬਾਣੀ ਦੇ ਮੂਲ ਮੰਤਰ ਦੇ, ਨਿਰਵੈਰ ਨਿਰਭਉ ਨਿਰਵੈਰ ਵਾਲੇ,
ਉਹ ਫਿਰ ਉਹਨਾਂ ਨੂੰ ਦਿੱਤਾ ਹਾਰਡ ਔਰ, ਉਹਦੇ ਨਾਲ ਇਤਿਹਾਸ ਵਿੱਚ ਲਿਖਿਆ ਹੈ ਕਿ ਉਹ ਫਿਰ ਠੀਕ ਵੀ ਹੋ ਗਿਆ ਅਤੇ ਉਹ ਠੀਕ ਵੀ ਹੋ ਗਿਆ ਮਹਾਰਾਜ ਜੀ। ਇੱਥੇ ਦਾ ਇਹ ਵੀ ਇੱਕ ਬਹੁਤ ਹੀ ਵਿਲੱਖਣ ਇਤਿਹਾਸ ਇਸ ਧਰਤੀ ਦਾ, ਜਿੱਥੇ ਤੁਸੀਂ ਧਰਤੀ ਦਾ ਇਸ ਬਾਗ ਦਾ ਵੇਖੋ, ਇਸ ਬਾਗ ਦਾ ਹੈ ਬੈਠੇ ਹੋਏ ਹਾਂ। ਬਹੁਤ ਵੱਡਾ ਬਾਗ ਸੀ, ਹੁਣ ਤਾਂ ਬਹੁਤ ਇੱਕ ਆਪਾਂ ਕਹਿ ਦਈਏ ਸੀਮਤ ਜਿਹੀ ਜਗ੍ਹਾ ਹੈ, ਅਤੇ ਪਿਛਲੇ ਕੁਝ ਸਾਲਾਂ ਤੋਂ ਇਸਨੂੰ ਦੁਬਾਰਾ ਰਿਵਾਈਵ ਕੀਤਾ ਜਾ ਰਿਹਾ। ਇਹ ਉੱਦਮ ਜੋ ਹੋ ਰਿਹਾ, ਕੁਛ ਕੁਛ ਪੁਰਾਣੀਆਂ ਵਸਤੂਆਂ ਜਿਹੜੀਆਂ ਨੇ ਉਹਨਾਂ ਨੂੰ ਸੰਭਾਲਣ ਦਾ ਇੱਕ ਬਹੁਤ ਅੱਛੀ ਗੱਲ ਹੈ। ਸੋ ਇੱਕ ਹੋਰ ਸਾਡੇ ਪਾਸ ਗੁਰੂ ਸਾਹਿਬ ਦੇ ਸਮੇਂ ਦਾ ਇੱਕ ਪੁਰਾਤਨ ਖੂਹ ਵੀ ਮੌਜੂਦ ਹੈ, ਚਾਹੇ ਉਹਦੀ ਦੇਖਿਆ ਇਸ ਵਕਤ ਉਸ ਰੂਪ ਦੇ ਵਿੱਚ ਨਹੀਂ ਹੈ, ਪਰ ਜਲ ਆ ਰਿਹਾ ਜੀ ਬਿਲਕੁਲ, ਬਿਨਾਂ ਕਿਸੇ ਹੋਰ ਮਤਲਬ ਉੱਪਰ ਹੀ ਮੋਟਰ ਰੱਖ ਕੇ ਇਹ ਸਾਰੇ ਜਿੰਨੇ ਬਾਗ ਹੈ ਗੁਰੂ ਸਾਹਿਬ ਜੀ ਦਾ, ਉੱਥੇ ਸਾਰੇ ਜਿੰਨੇ ਵੀ ਪਾਣੀ ਲਗਾਇਆ ਜਾ ਰਿਹਾ ਸਾਰਾ ਇਹਦੀ। ਹਾਂਜੀ ਬਿਲਕੁਲ, ਇੱਥੇ ਇਹਦੇ ਜੀ ਬਿਲਕੁਲ ਜਦੋਂ ਆਪਾਂ ਇਹ ਸਥਾਨ ਨੂੰ ਦੇਖਦੇ ਹਾਂ ਤੇ ਪਿਛਲੇ ਪਾਸੇ ਨਾਲ ਗੁਰਦੁਆਰਾ ਸਾਹਿਬ ਹੈ ਜੀ। ਹਾਂਜੀ ਗੁਰਦੁਆਰਾ ਹਰਿਮੰਦਰ ਸਾਹਿਬ, ਗੁਰਦੁਆਰਾ ਹਰਿਮੰਦਰ ਸਾਹਿਬ ਸ਼ੀਸ ਮਹਿਲ ਸਾਹਿਬ ਵੀ ਇਹਦੇ ਨਾਲ ਹੈ। ਇਹ ਜਿਹੜਾ ਪਾਵਨ ਸਥਾਨ ਹੈ ਇਹਦੀ ਵੀ ਬਹੁਤ ਮਹਾਨ ਇਤਿਹਾਸ ਵਿੱਚ ਕਹਿ ਲਈਏ ਇੱਕ ਵਿਲੱਖਣਤਾ ਹੀ ਹੈ, ਕਿਉਂਕਿ ਗੁਰੂ ਸਾਹਿਬ ਮਹਾਰਾਜ ਜੀ ਨੇ ਦੋ ਇੱਥੇ ਮਹਾਰਾਜ ਜੀ ਦਾ ਪਰਿਵਾਰ, ਮਹਾਰਾਜ ਦਾ ਘਰ ਇੱਥੇ ਸੀਗਾ, ਗੁਰੂ ਛੇਵੇਂ ਪਾਤਸ਼ਾਹ ਜੀ ਦਾ ਪਰਿਵਾਰ ਇੱਥੇ ਰਿਹਾ ਕਰਦੇ ਸਨ ਮਹਾਰਾਜ। ਇਸੇ ਜਗ੍ਹਾ ਉੱਤੇ ਫਿਰ ਮਹਾਰਾਜ ਜੀ ਦੇ ਅੱਗੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਇੱਥੇ ਰਹਿੰਦੇ ਸਨ। ਇਹ ਜਿਹੜਾ ਜਗ੍ਹਾ ਹੈ ਇਹ ਗੁਰਦੁਆਰਾ ਸੀਸ ਮਹਿਲ ਸਾਹਿਬ, ਇੱਥੇ ਦੋ ਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਮਹਾਰਾਜ ਜੀ ਨੇ ਅਵਤਾਰ ਧਾਰਿਆ। ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ, ਮਾਤਾ ਨਿਹਾਲ ਕੌਰ ਉਹਨਾਂ ਦੀ ਮਾਤਾ ਦਾ ਨਾਮ ਸੀ, ਬਾਬਾ ਗੁਰਦਿੱਤਾ ਜੀ ਉਹਨਾਂ ਦੇ ਪਿਤਾ ਦਾ ਨਾਮ ਸੀ। ਇਸੇ ਜਗ੍ਹਾ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਗੁਰੂ ਹਰਿ ਰਾਏ ਸਾਹਿਬ ਜੀ। ਇੱਕ ਹੋਰ ਗੱਲ ਕੁਦਰਤੀ ਨਾਲ ਆਈ ਤੇ ਜੋੜਦੇ ਚੱਲੀਏ ਕਿ ਬਟਾਲੇ ਸ਼ਹਿਰ ਨੇ ਦੋ ਗੁਰੂ ਮਾਤਾਵਾਂ ਜਿਹੜੀਆਂ ਇਤਿਹਾਸ ਨੂੰ ਦਿੱਤੀਆਂ ਜੀ ਜੀ ਬਿਲਕੁਲ, ਮਾਤਾ ਸੁਲੱਖਣੀ ਜੀ ਤੇ ਮਾਤਾ ਨਿਹਾਲ ਕੌਰ, ਇਹ ਵੀ ਬਟਾਲੇ ਤੋਂ ਜੀ। ਸੱਤਵੇਂ ਪਾਤਸ਼ਾਹ ਜੀ ਦੇ ਪਰਮ ਪੂਜਨਿਕ ਮਾਤਾ ਜੀ, ਉਹ ਵੀ ਬਟਾਲੇ ਨਗਰ ਤੋਂ ਦੋ ਵਾਰੀ ਗੁਰੂ ਸਾਹਿਬਾਨ ਗਏ ਨੇ, ਪਹਿਲਾਂ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਤੇ ਫਿਰ ਛੇਵੇਂ ਪਾਤਸ਼ਾਹ ਦੇ ਰੂਪ ਵਿੱਚ ਗਏ ਨੇ ਆਪਣਾ ਪੁੱਤਰ ਵਿਆਹੁਣ ਦੇ ਵਾਸਤੇ। ਸੋ ਇਹ ਇਤਿਹਾਸ ਕਈ ਗੱਲਾਂ ਛੋਟੀਆਂ ਛੋਟੀਆਂ ਨਾਲ ਸਾਂਝੇ ਕਰਦੇ ਚੱਲੀਏ ਤੇ ਚੰਗਾ ਲੱਗਦਾ ਜਰਾ, ਇਸ ਇਤਿਹਾਸ ਦੇ ਨਾਲ ਜੁੜੀ ਹੋਈ ਵਾਰਤਾ ਹੈ ਕਿ ਇਸ ਸਥਾਨ ਦੇ ਉੱਤੇ ਪਰਮ ਪੂਜਨਿਕ ਮਾਤਾ ਨਿਹਾਲ ਕੌਰ ਜੀ ਉਹਨਾਂ ਦਾ ਨਿਵਾਸ ਵੀ ਇਸ ਸਥਾਨ ਤੇ। ਹਾਂਜੀ ਆਪਣੇ ਕੋਲ ਕਿਉਂਕਿ ਸਮਾਂ ਬਹੁਤ ਸੀਮਤ ਹੈ ਜੀ, ਇੱਥੇ ਦਾ ਇਤਿਹਾਸ ਤੇ ਬੜਾ ਲੰਮੇ ਦਾ। ਫਿਰ ਉਸ ਤੋਂ ਬਾਅਦ ਇੱਥੇ ਮਹਾਰਾਜ ਜੀ ਦਾ ਅੱਠਵੇਂ ਪਾਤਸ਼ਾਹ ਹਰੀ ਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਉਹਨਾਂ ਦਾ ਵੀ ਪ੍ਰਕਾਸ਼ ਸਥਾਨ ਇੱਥੇ ਹੀ ਹੈ ਤੇ ਉਹ ਮਹਾਰਾਜ ਸੱਤਵੇਂ ਪਾਤਸ਼ਾਹ ਜੀ ਦੇ ਸਪੁੱਤਰ ਸਨ, ਮਾਤਾ ਦਾ ਨਾਮ ਮਾਤਾ ਕ੍ਰਿਸ਼ਨ ਕੌਰ ਇਤਿਹਾਸ ਵਿੱਚ ਲਿਖਿਆ ਹੈ। ਉਹਨਾਂ ਦੀ ਕੁੱਖ ਤੋਂ ਮਹਾਰਾਜ ਨੇ ਅੱਠਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਇੱਥੇ ਹੋਇਆ। ਔਰ ਜਦੋਂ ਆਪਾਂ ਇਸ ਨੂੰ ਇਤਿਹਾਸਕ ਪੱਖ ਦੇਖਦੇ ਹਾਂ ਤਾਂ ਨਾਲ ਹੀ ਜਾਓਗੇ ਤੇ ਪਤਾਲਪੁਰੀ ਸਾਹਿਬ ਹੈ ਜੀ ਜੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਇੱਧਰ ਉੱਤੇ ਨੂੰ ਜਾਓਗੇ ਨਾ, ਬਾਬਾ ਗੁਰਦਿੱਤਾ ਜੀ ਦਾ ਜਿੱਥੇ ਉਹਨਾਂ ਦਾ ਗਊ ਜਿਉਂਦੀ ਕੀਤੀ ਸੀ, ਉੱਥੋਂ ਥੋੜ੍ਹੀ ਜਿਹੀ ਦੂਰ ਜਾ ਕੇ ਜਿੰਦਵੜੀ ਸਥਾਨ ਹੈ ਜੀ। ਜਿੰਦਵੜੀ ਪਿੰਡ ਦਾ ਨਾਮ ਹੈ, ਨੰਗਲ ਰੋਡ ਦੇ ਉੱਤੇ ਸਾਈਡ 'ਤੇ ਹੈ, ਖੱਬੀ ਸਾਈਡ ਜਾਂਦਿਆਂ ਨੂੰ। ਉਹਨਾਂ ਨੇ ਇੱਕ ਪੰਡਿਤ ਦੀ ਗਊ ਜਿੰਦੀ ਕਰ ਦਿੱਤੀ ਸੀ, ਉਹ ਗਰੀਬ ਤਰਸ ਆ ਗਿਆ ਕਿਤੇ, ਅਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕੋਲ ਜਦੋਂ ਆਏ, ਮਹਾਰਾਜ ਕਹਿੰਦੇ ਵੀ ਇੱਦਾਂ ਠੀਕ ਨਹੀਂ ਹੈ, ਪਰਮੇਸ਼ਰ ਦੀ ਪਾਣੇ ਵਿੱਚ ਨਹੀਂ, ਤੁਸੀਂ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇਸ ਗੱਲ ਦੇ ਉੱਤੇ ਫਿਰ ਆਪਣਾ ਸਰੀਰ ਜਾ ਕੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਬਣਿਆ ਹੋਇਆ ਉੱਤੇ, ਉੱਥੇ ਮਹਾਰਾਜ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਬਾਬਾ ਗੁਰਦਿੱਤਾ ਨੇ। ਉਹਦੇ ਨਾਲ ਇੱਕ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਬਾਣ ਸਾਹਿਬ ਮਹਾਰਾਜ ਜੀ ਦਾ ਸਥਾਨ, ਉੱਥੋਂ ਖੜ ਕੇ ਗੁਰੂ ਮਹਾਰਾਜ ਨੇ ਤੀਰ ਚਲਾਇਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੋਂ ਖੜ ਕੇ ਤੀਰ ਚਲਾਇਆ ਤੇ ਜਿੱਥੇ ਗੁਰਦੁਆਰਾ ਪਤਾਲਪੁਰੀ ਸਾਹਿਬ ਹੈ ਉੱਥੇ ਜਾ ਕੇ ਉਹ ਤੀਰ ਡਿੱਗਿਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਹ ਤੀਰ ਜਿੱਥੇ ਡਿੱਗਿਆ ਉੱਥੇ ਹੁਣ ਜਦੋਂ ਵੀ ਕੋਈ ਸਿੱਖ ਪੁਰਾਣੀ ਚੜ੍ਹਾਈ ਕਰ ਜਾਂਦਾ ਉੱਥੇ ਮਹਾਰਾਜ ਜੀ ਦੇ ਅੰਗੀਠੇ ਹੈ, ਛੇਵੇਂ ਪਾਤਸ਼ਾਹ ਸੱਤਵੇਂ ਪਾਤਸ਼ਾਹ ਇਸ ਤਰ੍ਹਾਂ ਅੱਠਵੇਂ ਪਾਤਸ਼ਾਹ ਸਾਹਿਬ ਜੀ ਦੇ ਜਿਹੜੇ ਅਸਥੀਆਂ ਸਨ ਉੱਥੇ ਉਹਨਾਂ ਦਾ ਜਲ ਪ੍ਰਵਾਹ ਕੀਤਾ ਗਿਆ। ਔਰ ਹੁਣ ਵੀ ਰਵਾਇਤ ਉਸੇ ਤਰ੍ਹਾਂ ਹੀ ਹੈ ਕਿ ਗੁਰੂ ਕੇ ਸਿੱਖ ਜੋ ਵੀ ਕਿਤੇ ਦੂਰ ਹੋਵੇ, ਦੂਰ ਨੇੜੇ ਹੋਵੇ, ਤੇ ਉਹਨਾਂ ਦੀ ਸ਼ਰਧਾ ਹੈ ਕਿ ਇੱਥੇ ਆ ਕੇ ਪ੍ਰਾਣੀ ਦਾ ਜਲ ਪ੍ਰਭਾਵ ਫੁੱਲਾਂ ਦਾ ਕੀਤਾ ਜਾਂਦਾ ਦਰਿਆਵਾਂ ਦੇ ਵਿੱਚ। ਇਸ ਇਲਾਕੇ ਦੀ ਜ਼ਿਆਦਾਤਰ ਸੰਗਤ ਜਿਹੜੀ ਹੈ ਜੀ ਹੋਰ ਇਲਾਕਿਆਂ ਤੋਂ ਵੀ ਆਉਂਦੀਆਂ ਨੇ, ਖੈਰ ਦੂਰੋਂ ਨੇੜਿਓਂ, ਫਿਰ ਉਹਨਾਂ ਚੀਜ਼ਾਂ ਦਾ ਰਿਕਾਰਡ ਵੀ ਇੱਥੇ ਰੱਖਿਆ ਜਾਂਦਾ। ਸੋ ਪਾਤਾਲਪੁਰੀ ਸਾਹਿਬ
ਸਪੁੱਤਰੀ ਕਾਫੀ ਬਹੁਤ ਇਤਿਹਾਸਕ ਪੱਖ ਤੋਂ ਜੇ ਆਪਾਂ ਆਖੀਏ ਕਿ ਕਾਫੀ ਇਤਿਹਾਸ ਇਸ ਸ਼ਹਿਰ ਦੇ ਨਾਲ ਇਸ ਨਗਰ ਦੇ ਨਾਲ ਅਮੀਰ ਵਿਰਸਾ ਇਸ ਦਾ ਅਮੀਰ ਵਿਰਸਾ ਇਸ ਧਰਤੀ ਦਾ ਤੇ ਜਾਂਦੇ ਜਾਂਦੇ ਇੱਕ ਹੋਰ ਜੋ ਅਸਥਾਨ ਥੋੜਾ ਜਿਹਾ ਦਿਲ ਨੂੰ ਹਲੂਣਾ ਦੇਣ ਵਾਲਾ ਸਥਾਨ ਇੱਥੇ ਦਾ ਗੁਰਦੁਆਰਾ ਬਿਬਾਨ ਸਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਦ ਭਾਈ ਜੱਥਾ ਜੀ ਲੈ ਕੇ ਆਏ ਨੇ ਪਹਿਲਾਂ ਇੱਥੇ ਆਏ ਨੇ ਨਾ ਕੀਰਤਪੁਰ ਸਾਹਿਬ ਇੱਥੇ ਉੱਥੇ ਬਿਰਾਜਮਾਨ ਕੀਤਾ ਗਿਆ ਫਿਰ ਅੱਗੋਂ ਗੁਰੂ ਕਲਗੀਧਰ ਪਾਤਸ਼ਾਹ ਮਾਤਾ ਜੀ ਹੋਰ ਸਾਰੇ ਪਰਿਵਾਰ ਅੱਗੋਂ ਬਿਬਾਨ ਲੈ ਕੇ ਆਇਆ ਅਤੇ ਫਿਰ ਉਹਦੇ ਵਿੱਚ ਬਿਰਾਜਮਾਨ ਕਰਕੇ ਇੱਥੋਂ ਕੀਰਤਨ ਕਰਦੇ ਹੋਏ ਅੱਗੇ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਏ ਸੋ ਇਹ ਕੀਰਤਪੁਰ ਸਾਹਿਬ ਦਾ ਬਹੁਤ ਹੀ ਵਡਮੁੱਲਾ ਇਤਿਹਾਸ ਹੈ ਬੜੀ ਚਰਨਛੋਹ ਪ੍ਰਾਪਤ ਬੜੀ ਰਹਿਮਤਾਂ ਬਰਕਤਾਂ ਵਾਲੀ ਧਰਤੀ ਹੈ ਸੋ ਇਸਦੇ ਇਤਿਹਾਸ ਨੂੰ ਸੰਖੇਪ ਰੂਪ ਵਿੱਚ ਅਸੀਂ ਅੱਜ ਵਿਚਾਰ ਸਕੇ ਸਤਿਗੁਰੂ ਕਿਤੇ ਕਿਰਪਾ ਬਖਸ਼ਿਸ਼ ਕਰਨ ਅਤੇ ਆਪਾਂ ਹੋਰ ਵਿਸਥਾਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਆਨੰਦ ਹੀ ਵੱਖਰਾ ਹੈ ਖਾਸ ਤੌਰ 'ਤੇ ਉਸ ਸਥਾਨ 'ਤੇ ਪਹੁੰਚ ਕੇ ਜਦ ਉੱਥੋਂ ਦਾ ਇਤਿਹਾਸ ਵਾਚਿਆ ਜਾਂਦਾ ਸੋ ਇੱਥੇ ਹੀ ਮੈਂ ਸਮਝਦਾ ਕਿ ਗਿਆਨੀ ਜੀ ਆਪ ਜੀ ਦਾ ਧੰਨਵਾਦ ਕਰਦੇ ਹਾਂ ਵਡਮੁੱਲਾ ਸਮਾਂ ਸਾਂਝਾ ਕੀਤਾ ਗੁਰੂ ਕੀਆਂ ਵਿਚਾਰਾਂ ਗੁਰੂ ਦਾ ਇਤਿਹਾਸ ਸਾਂਝਾ ਕਰ ਦਿਓ ਇੱਥੇ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਪਾਤਸ਼ਾਹ ਦਾ ਧੰਨਵਾਦ ਹੈ ਸੋ ਆਪਦਾ ਫਤਿਹ ਅਰਜ਼ ਕਰਦੇ ਹੋਏ ਇਜਾਜ਼ਤ ਲਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨ ਪੀਵੇ ਸੁਣ ਸ਼ਬਦ ਵਿਚਾਰ ਚਿਮ ਚਿਮ ਬਰਸੈ ਅੰਮ੍ਰਿਤ ਧਾਰਾ